si dissare per ma no? Alleluia, praise the Praise the Lord. Lord. Prabhu dia pa bdiai kar de. Thoda thale jai. Prabhu da pa bahut dhanwad te shukr kar de Prabhu di bdiai kar de ki Prabhu aj vi apne naal va. Te tu naal va. So Prabhu di bdiai hove. ओके जी आज आप थोड़े जे उच्चे नीवे आ सो कोई नहीं तुसी साडे नाल जुड़ के रहो ते प्रभु अपने नाल वा ते प्रभु दी आप बरकत मांगते हैं ते प्रभु दा धन्यवाद करते हैं इस नवे दिन वास्ते जिहड़ा प्रभु जी ने अपन नूं दित्ता आ ते इस दिन दे विच आपां प्रभु दी बहुत ही बड़ियाई करांगे कि प्रभु ने सानूं एक नवा जीवन दिता जिहदे विच असीं फिर वो नाँ में उच्चा कर सकते हैं तो वो नाँ की बड़ियाई कर सकते हैं तो एक दूए को आप ग्रीटिंग कर सकते येसु मसीह के नाँ दे विच करके वो कहिंदा जिथे भी तुसी मेरे नाँ दे विच कट्ठे होंगे मैं उन्होंने विचकार हूँ सो आप प्रभु की बड़ियाई करते हैं प्रभु का धन्यवाद तो शुक्र करते हैं प्रभु की जय जयकार करते हैं थैंक यू करते हैं तो अज अपना उहो ही पिछला टॉपिक होगा जिहड़ा पिछले बीके भी सीगा कि येसु मसीह आने वाले आ कला तुसी सातों ही नहीं सुन रहे तुसी जेडे बाइबल नू जानते हैं तुसी आप भी इस चीज़ की पछाण कर रहे हैं ते कि येसु मसीह का टाइम जल्द आने वाला है। ये गल सच्ची है कि आपां नू पता नहीं केड़ी घड़ी आ केड़ा दिन आ पर यह गल सच्ची आ कि वह आने वाले आमेन। तो अज आप हिजीकियल दे विचो पढ़न लगे हाँ उहदा चैप्टर 39 ते उहदे एक चैप्टर वर्स तो लैके 16 आए तक हिजीकियल 39:39 उहदा पहला चैप्टर 39 चैप्टर पहली आए 16 तक सो यह ओल्ड टेस्टमेंट विचो आ ते पास्टर जी ने आपां नूं होमवर्क भी दिता सी कि 38 ते 39 तुसी पढ़िओ दैट्स राइट तो मैं उम्मीद रखती हूँ जिन्हें इस वेले साडे नाल जुड़े उन्हां दा वेलकम कर दी तो उम्मीद रखती हाँ कि तुसी जरूर अपना होमवर्क किया होगा क्योंकि तुसी फेथफुल पीपल वा तो प्रभु की वडियाई करते इहदे वास्ते भी जिन्हें ने पढ़िया आ तो जिन्हें भी पढ़िया कोई गल नहीं तुसी अज सुन के फिर मुड़ के पढ़ लियो पर आपां नूं पढ़ लेना चाहिए ताकि आपां नूं होर नॉलेज मिल जाती है। सो प्रभु का आपां धन्यवाद करते हैं तो मैं पढ़ती हाँ तुसी मेरे नाल फॉलो करो तो तुसी ये लिंक दूजे नाल भी शेयर करो क्योंकि बहुत सारे जिदा आप देखिया पिछले वीके कि सारे आप कम्मां दे विच बहुत बिजी हाँ तो बैरी ने सानू बहुत बिजी रख्या है बहुत घसमान पाया आले दुआले पर उहदे विच भी आप टाइम कढ़ना है तो सोचना है तो देखना है क्योंकि बचन कहिंदा थम जाओ जान लो कि मैं ही यहोवा आ क्योंकि साडा टाइम जिहड़ा बहुत लागे आ चुका है तो असीं थम जाइए जान लईए कि परमेश्वर का टाइम लागे आ गया है। सो मैं हुण पढ़न लगी हाँ यहोवा दी वड्डी बलि। सो हे आदमी दे पुत्तर तू गोग दे विरुद्ध अगम वाच अते तू आख कि प्रभु यहोवा इउं फरमाउंदा है वेखो हे गोग रोश अते मश्क अते तुबल ते राजकुमार मैं तेरा विरोधी हाँ मैं तेनू भुआवांगा अते तेनू इधर उधर ले फिरांगा अते उत्तर वालों दरेड़ियों चढ़ा लियावांगा अते तेनू इसराइल दे पर्वतां उत्ते लियावांगा अते तेरी तनुख तेरे खब्बे हाथ विचों छुड़ा दियांगा अते तेरे बाण तेरे सज्जे हाथ विचों डिगे जाणगे तू इसराइल दे पर्वतां उत्ते अपनी सारी महान अते लोकां सने जेड़े तेरे नाल होणगे डिग जाएगा अते मैं तैनू हर प्रकार दे शिकारी पंछियां अते रड़ दे दरिंदियां लई खाण नू देंगा तू खुले खेत विच डिगेगा क्यों जो मैं ही बोलिया हाँ प्रभु यहोवा दा वाक है अते मैं मागोग से अते सागरी टापुआं दे वासियां ते जेड़े निश्चिंत वसदे हन अग कलांगा अते ओ जानणगे कि मैं यहोवा हाँ मैं अपने
पवित्र नाम नू अपनी प्रजा इसराइल से प्रकट करांगा अते फिर अपने पवित्र नाम दी निरादरी ना हो देंगा अते कौमां जानणगियां कि मैं यहोवा इसराइल दा पवित्र पुरख हाँ। वेख वो आंदा है अते हो के रहेगा, प्रभु यहोवा दा वाक है। ये ओहो ही दिहाड़ा है जिस दे विखे मैं फरमाया सी, तद इसराइल दे शहरां दे वासी निकलणगे अते अग ला के शस्त्रां नू जलाउणगे, अर्थात ढालां अते बरछियां नू, तनुखां अते बाणां नू अते कटारां नू अते नेजियां नू अते उह सत्त वरियां तिकर उहनां नू जलाउंदे रहणगे, इत्थों तिकर कि उह ना खेत विच्चों लकड़ी चुकणगे ना जंगली जंगलां विच्चों वढणगे, क्यों जो उह शस्त्र ही फूकणगे अते उह अपने लुट्टण वालियां नू लुट्टणगे अते अपने मुठण वालियां नू मुठणगे। प्रभु यहोवा दा वाक है। उस दिन इउं होवेगा कि मैं उत्थे इसराइल विच गोग नू एक कवर स्थान देंगा, अर्थात राह लंघदियां दी वादी जिहड़ी सागर दे पूरब विच है, उस तो राह लंघण वालियां दा राह बंद होवेगा अते उत्थे गोग नू अते उहदी सारी भीड़ नू दब्बणगे अते गोग दी भीड़ दी वादी उहदा नाम सद्दणगे अते सत्त महीने तक इसराइल दा घराना उन्हां नू दबाउंदा रहेगा तां जो देश नू पाक करे। हाँ, देश दे सारे लोग उन्हां नू दबाउणगे, ये उन्हां लई नामना दा कारण होवेगा। जिस दिहाड़े मेरी उस्तति होवेगी, प्रभु यहोवा दा वाक है, अते ओह सदा लई आदमियां नू अड करनगे जो देश विच लंघणगे, पे ओह मुसाफरां नू जो धरती दे उत्ते रहिंदे हन दब्बण पे ओह साफ होवे। ओह सत्तां महीनियां दे आखर विच लब्भणगे अते जदों ओह देश विच्चों लंघण अते उन्हां विच्चों कोई किसे मनुख दी हड्डी वेखे तां ओहदे कोल एक निशान बना देवेगा। जदों तक दबाउण वाले गोग दी भीड़ दी वादे विच ओह ना उहनूं ना दबाउणगे अते शहर दा नाम भी हमोन होवेगा। इदां ओह धरती नूं पाक करनगे। हे आदमी दे पुत्तर, प्रभु यहोवा इउं फरमाउंदा है, हरेक प्रकार दे पंछी अते रड़ दे हरेक दरिंदे नूं आख इकट्ठे हो के आओ। आई थिंक 16 तक ही आपां पढ़ना सी, मैं 17 शुरू कर लिया, कोई नहीं। सो आपां प्रभु दा धन्नवाद करदे हां ते प्रभु थानू ब्लैस करे, ते आ जाओ आपां प्रार्थना करदे हां ते फिर आपां पास्टर जी नूं पुछदे हां, क्योंकि इह इन्ना डूंगा सबजैक्ट आ मैनूं समझ नहीं लगदी। मैं सारा पढ़िया पर मैं भी थोड़े नाल ही बैठ के सीखना आया, मैं उदा भी स्टडी की है पर फिर भी मैनू ये बहुत डूंगा लगता, बहुत औखे अखर लगते हैं। सो जे आप सारे जने ध्यान नाल सुनांगे तो प्रभु को आप मदद मंगते हैं कि पिता परमेश्वर जी अपने आत्मा के राही सानू इस वचना की समझ देन ताकि असी समझ सकी। जिदा मैं कहती होंगी हाँ कि उहदी समझ तो बगैर आप वचना समझ नहीं सकते, क्योंकि वो वचन जोड़े आ बहुत डूंगे आ, वो इंसान की समझ तो परे आ। पर परमेश्वर का धन्यवाद करते हैं, वोदा वचन कहता कि उन्हें सानू अनाथ नहीं छड़िया, वो साड़ी मदद करते हैं, पवित्र आत्मा जी सानू दिते आ ते वो सानू समझा सकते हैं। सो आज अज आप उन्होंने हजूरी दे विच अपने सिर झुकाइए ते उन्हां कोलों बरकत मंगीए। आमीन। प्रभु जी असी थोड़ा धन्यवाद थोड़ा शुक्र करते हैं इस टाइम तक जिथे तक तुसी लैके आंदा सानू, और थोड़ा बहुत धन्यवाद करते कि बहुत सारे मुसीबतों चो कढ़ के बिजी टाइम चो कढ़ के तुसी आ मौका दिता जिथे असी सचमुच थोड़ी हजूरी दे विच आ सकते हैं सच्चे पिता, ते असी अपने गुनाहां दी माफ़ी भी मंगते हैं, क्योंकि पिता परमेश्वर जो भी जाने अनजाने दे विच जां असी नहीं सी समझ सके कि जो थोड़े प्लैन आ वह पूरे कर सकीए, पर अज असी थोड़े कोलों माफ़ी मंगते हैं और प्रार्थना करते हैं कि गाहां नूं प्रभु सानूं उन्हां गल्लां तो बचा के रखो जिहड़ियां तुहानूं नहीं पाउंदियां साडे जीवन दे विच, असी उन्हां नूं कढ सकीए ते उह गल्लां लै सकीए जिहड़ियां तुहानूं पाउंदियां ते तुहाडे नां नूं उच्चा करदियां,
ਤੇ ਤੁਹਾਡੇ ਲੋਕਾਂ ਦੀ ਮਦਦ ਹੁੰਦੀ ਹੈ। ਸੋ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਤੁਹਾਡਾ ਸ਼ੁਕਰ ਕਰਦੀ ਹਾਂ ਇਸ ਵੇਲੇ ਔਰ ਤੁਹਾਡਾ ਵੈਲਕਮ ਕਰਦੇ ਪਿਤਾ ਪਰਮੇਸ਼ਰ ਜੀ ਧੰਨਵਾਦ ਕਰਦੇ ਯਿਸੂ ਮਸੀਹ ਤੁਹਾਡੇ ਬੇਟੇ ਵਾਸਤੇ ਜਿਨ੍ਹਾਂ ਨੇ ਸਾਡੇ ਵਾਸਤੇ ਰਾਹ ਤਿਆਰ ਕਰ ਦਿੱਤਾ ਆਪਣੇ ਜਾਨ ਆਪਣੀ ਜਾਨ ਦੀ ਬਲੀ ਦੇ ਕੇ ਧੰਨਵਾਦ ਕਰਦੇ ਹਾਂ ਕਿ ਉਹਨੇ ਜਾਣ ਲੱਗਿਆਂ ਨੇ ਇਹ ਵੀ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਇਕੱਲੇ ਨਹੀਂ ਛੱਡਦਾ ਪਰ ਮੈਂ ਤੁਹਾਡੇ ਵਾਸਤੇ ਇੱਕ ਮਦਦਗਾਰ ਭੇਜੂੰਗਾ। ਅਸੀਂ ਪਵਿੱਤਰ ਆਤਮਾ ਜੀ ਵਾਸਤੇ ਵੀ ਧੰਨਵਾਦ ਕਰਦੇ ਹਾਂ। ਸੋ ਅਸੀਂ ਯਿਸੂ ਮਸੀਹ ਜੀ ਨੂੰ ਪਵਿੱਤਰ ਆਤਮਾ ਨੂੰ ਸਵਰਗ ਦੂਤਾਂ ਨੂੰ ਜੋ ਸਾਡੀ ਰਾਖੀ ਕਰਦੇ ਆ ਉਹਨਾਂ ਨੂੰ ਵੀ ਵੈਲਕਮ ਕਰਦੇ ਹਾਂ ਔਰ ਧੰਨਵਾਦ ਕਰਦੇ ਹਾਂ ਕਿ ਹਰ ਵੇਲੇ ਉਹ ਸਾਡੇ ਚਾਰ ਸਵੇਰੇ ਰਹਿੰਦੇ ਆ ਔਰ ਸਾਡੀ ਰਾਖੀ ਕਰਦੇ ਬੁਰੀ ਬਲਾ ਤੋਂ ਬਚਾ ਕੇ ਰੱਖਦੇ ਆ। ਸੋ ਮੈਂ ਤੁਹਾਡਾ ਬਹੁਤ ਧੰਨਵਾਦ ਅਤੇ ਸ਼ੁਕਰ ਕਰਦੀ ਪਵਿੱਤਰ ਆਤਮਾ ਜੀ ਤੁਸੀਂ ਆਓ ਸਾਡੇ ਵਿੱਚ ਇਸ ਵੇਲੇ ਔਰ ਤੁਹਾਨੂੰ ਅਸੀਂ ਵੈਲਕਮ ਕਰਦੇ ਹਾਂ ਔਰ ਮੰਗਦੇ ਹਾਂ ਕਿ ਜਿੰਨੇ ਵੀ ਸਾਡੇ ਨੌਜਵਾਨ ਭੈਣ ਭਰਾ ਬੱਚੇ ਬਜ਼ੁਰਗ ਜਿੰਨੇ ਵੀ ਅਸੀਂ ਜੁੜੇ ਹਾਂ ਸਾਡੀ ਸਾਰਿਆਂ ਦੀ ਸਮਝ ਖੁੱਲ੍ਹਣੀ ਕਿ ਪ੍ਰਭੂ ਜੀ ਅਸੀਂ ਤੁਹਾਡੇ ਵਚਨ ਨੂੰ ਅੱਜ ਚੰਗੀ ਤਰ੍ਹਾਂ ਸਮਝ ਸਕੀਏ ਔਰ ਤੁਹਾਡੇ ਵਚਨ ਸਾਡੇ ਦਿਲ ਦੇ ਵਿੱਚ ਕੰਮ ਕਰ ਸਕਣ। ਸੱਚੇ ਪਿਤਾ ਪਰਮੇਸ਼ੁਰ ਜੀ ਅਸੀਂ ਤੁਹਾਡੇ ਦਾਸ ਨੂੰ ਵੀ ਤੁਹਾਡੇ ਹੱਥਾਂ ਵਿੱਚ ਦਿੰਦੇ ਹਾਂ ਕਿ ਉਹਨਾਂ ਦੇ ਉੱਤੇ ਵੀ ਤੁਹਾਡੀ ਕਿਰਪਾ ਹੋਵੇ ਪ੍ਰਭੂ ਜੀ ਕਿਉਂਕਿ ਪ੍ਰਭੂ ਜੀ ਸੱਚਮੁੱਚ ਉਹਨਾਂ ਨੂੰ ਵੀ ਤੁਹਾਡੇ ਮਸਾਂ ਦੀ ਲੋੜ ਆ। ਜਿਸ ਤਰ੍ਹਾਂ ਤੁਹਾਡਾ ਬਚਨ ਮਸਾਂ ਕੀਤਾ ਆ ਤੁਸੀਂ ਆਪਣੇ ਦਾਸ ਦੇ ਉੱਤੇ ਵੀ ਕਿਰਪਾ ਕਰੋ ਔਰ ਆਪਣਾ ਮਸਾਂ ਦੇਵੋ ਕਿ ਬੋਲਣ ਵਾਲੇ ਉਹ ਨਹੀਂ ਪਰ ਪ੍ਰਭੂ ਜੀ ਬੋਲਣ ਵਾਲਾ ਤੁਹਾਡਾ ਆਤਮਾ ਹੋਵੇ। ਔਰ ਧੰਨਵਾਦ ਅਤੇ ਸ਼ੁਕਰ ਕਰਦੀ ਪ੍ਰਭੂ ਜੀ ਤੇਰਾ ਵਚਨ ਉਹ ਕਹਿੰਦਾ ਆ ਕਿ ਮੈਂ ਤੁਹਾਨੂੰ ਆਪ ਮਦਦ ਦਊਂਗਾ ਔਰ ਤੁਹਾਡੇ ਮੂੰਹ ਦੇ ਵਿੱਚ ਉਹ ਅੱਖਰ ਪਾਊਂਗਾ ਜਿਹਨੇ ਤੁਹਾਨੂੰ ਬੋਲਣੇ ਚਾਹੀਦੀ ਆ। ਸੋ ਪਿਤਾ ਪ੍ਰਭੂ ਜੀ ਮੈਂ ਤੁਹਾਡਾ ਧੰਨਵਾਦ ਤੁਹਾਡਾ ਸ਼ੁਕਰ ਕਰਦੀ ਹਾਂ ਔਰ ਧੰਨਵਾਦ ਕਰਦੀ ਹਾਂ ਆਪਣੇ ਭੈਣ ਭਰਾਵਾਂ ਵਾਸਤੇ ਨੌਜਵਾਨ ਬੱਚਿਆਂ ਵਾਸਤੇ ਬਜ਼ੁਰਗਾਂ ਵਾਸਤੇ ਜਿਹੜੇ ਇਸ ਵੇਲੇ ਸਾਡੇ ਨਾਲ ਜੁੜੇ ਆ ਜਿਨ੍ਹਾਂ ਨੇ ਆਪਣਾ ਟਾਈਮ ਕੱਢਿਆ ਤੁਹਾਡੀ ਹਜ਼ੂਰੀ ਦੇ ਵਿੱਚ ਆਉਣ ਨੂੰ। ਸੋ ਪ੍ਰਭੂ ਜੀ ਅਸੀਂ ਤੁਹਾਡੀ ਕਿਰਪਾ ਉਹਨਾਂ 'ਤੇ ਵੀ ਮੰਗਦੇ ਹਾਂ। ਧੰਨਵਾਦ ਕਰਦੇ ਪ੍ਰਭੂ ਜੀ ਕੋਈ ਵੀ ਡਿਸਟਰਬੈਂਸ ਇੱਥੇ ਹੋ ਨਾ ਸਕੇ ਪਰ ਸਾਰਾ ਕੁਛ ਪ੍ਰਭੂ ਜੀ ਤੁਹਾਡੇ ਨਾਂ ਨੂੰ ਜਲਾਲ ਦਿੰਦੇ ਹੋਏ ਇਹ ਪ੍ਰੋਗਰਾਮ ਹੁੰਦਾ ਹੋ ਯਿਸੂ ਮਸੀਹ ਦੇ ਨਾਮ ਵਿੱਚ ਆਮੇਨ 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 ਥੈਂਕ ਯੂ ਫਾਦਰ Thank you, Father. No, it's okay. Ready? Yeah. Thank you, Father. ਬਹੁਤ ਖੁਸ਼ੀ ਆ ਆਪਾਂ ਇੱਕ ਵਾਰੀ ਫਿਰ ਇਸ ਬਚਨ ਦੇ ਬਾਰੇ ਦੇਖ ਸਕਦੇ ਹਾਂ। ਸੱਚੀ ਡੂੰਘਾ ਬਚਨ ਆ। ਜਿਹੜੀਆਂ ਆਉਣ ਵਾਲੀਆਂ ਚੀਜ਼ਾਂ ਹੁੰਦੀਆਂ ਆ ਉਹ ਕਈ ਵਾਰੀ ਸਮਝਣੀਆਂ ਔਖੀਆਂ ਹੁੰਦੀਆਂ। ਇਹ ਆਉਣ ਵਾਲੇ ਟਾਈਮਾਂ ਦੇ ਬਾਰੇ ਲਿਖਿਆ ਜਿੱਦਾਂ ਆਪਾਂ ਪੜ੍ਹਿਆ ਸੀ ਅਖੀਰਲੇ ਦਿਨਾਂ ਦੇ ਵਾਸਤੇ ਲਿਖਿਆ ਆ ਅਤੇ ਇਹਦੇ ਬਾਰੇ ਆਪਾਂ ਦੇਖਦੇ ਹਾਂ। ਇਹਨੂੰ ਬਾਈਬਲ ਨੂੰ ਜਿਹੜਾ ਸਾਰਿਆਂ ਨੂੰ ਵਧੀਆ ਐਕਸਪਲੇਨ ਕਰ ਸਕਦਾ ਉਹਦਾ ਨਾਂ ਹੋਲੀ ਸਪਿਰਿਟ ਆ ਕਰਕੇ ਉਹਨੇ ਲਿਖਾਇਆ ਸੀਗਾ ਅਤੇ ਉਹਨੂੰ ਸਾਰਾ ਪਤਾ ਆ ਵੀ ਉਹ ਇੱਥੇ ਕੀ ਕਹਿ ਰਿਹਾ ਆ। ਇਸ ਕਰਕੇ ਸਾਨੂੰ ਪ੍ਰੇ ਕਰਨ ਦੀ ਜ਼ਰੂਰਤ ਆ, ਉਹਦੀ ਹਜ਼ੂਰੀ ਵਿੱਚ ਟਾਈਮ ਸਪੈਂਡ ਕਰਨ ਦੀ ਜ਼ਰੂਰਤ ਆ, ਫਿਰ ਸਾਨੂੰ ਇਹਨਾਂ ਚੀਜ਼ਾਂ ਦੀ ਸਮਝ ਲੱਗਦੀ ਆ। ਓਕੇ, ਸੋ ਆਪਾਂ ਜ਼ਰੂਰ ਮੈਂ ਕੋਸ਼ਿਸ਼ ਕਰੂੰਗਾ ਵੀ ਜਿੰਨਾ ਵੀ ਸਿੰਪਲ ਕਰ ਸਕਾਂ ਅਤੇ ਅਸੀਂ ਫਿਰ ਇਹਨੂੰ ਸਮਝ ਸਕੀਏ ਕਰਕੇ ਅਖੀਰਲੇ ਟਾਈਮਾਂ ਦਾ ਆਪਾਂ ਗੱਲ ਕਰ ਰਹੇ ਹਾਂ। ਹੁਣ ਆਪਾਂ ਅਖੀਰਲੇ ਟਾਈਮਾਂ ਦੇ ਵਿੱਚ ਰਹੇ ਹਾਂ। ਇੱਦਾਂ ਨਹੀਂ ਲਿਖਿਆ ਸੀਗਾ 2021 ਦੇ ਵਿੱਚ ਜਾਂ 2022 ਦੇ ਵਿੱਚ ਮੈਂ ਆ ਜਾਣਾ, ਪਰ ਇੱਦਾਂ ਯਿਸੂ ਮਸੀਹ ਜ਼ਰੂਰ ਦੱਸਿਆ ਸੀ ਜਦੋਂ ਆਹ ਸਾਈਨਸ ਆਉਣ ਲੱਗ ਪਏ, ਜਦੋਂ ਆਹ ਨਿਸ਼ਾਨ ਆਉਣ ਲੱਗ ਪਏ ਤਾਂ ਫਿਰ ਲਾਗੇ ਹੀ ਆ ਟਾਈਮ। ਸੋ ਉਹ ਉਸ ਨਿਸ਼ਾਨ ਆਪਾਂ ਦੇਖਦੇ, ਉਹ ਚੀਜ਼ਾਂ ਆਪਾਂ ਦੇਖ ਰਹੇ ਹਾਂ ਜੋ ਅਖੀਰਲੇ ਦਿਨਾਂ ਦੇ ਵਿੱਚ ਹੋਣੀਆਂ ਆ। ਅਤੇ ਅੱਜ ਆਪਾਂ ਦੇਖਣਾ ਡੀਟੇਲ ਜਿਹੜੇ ਇੰਨੀਆਂ ਚੀਜ਼ਾਂ ਕਲੀਅਰਲੀ ਦੱਸੀਆਂ ਆ ਜਿਹੜੀਆਂ ਹੋਣੀਆਂ ਆ ਆਪਾਂ ਮਿਸ ਨਹੀਂ ਕਰ ਸਕਦੇ ਹੈਗੇ। ਉਹ ਹੀ ਮਿਸ ਕਰ ਸਕਦੇ ਆ ਜਿਹੜੇ ਜਿਨ੍ਹਾਂ ਨੇ ਆਪਣਾ ਆਪਾਂ ਕਹਿ ਸਕਦੇ ਹਾਂ ਬਈ ਆਪਣੇ ਕੰਨ ਬੰਦ ਕੀਤੇ ਹੋਏ, ਸੁਣਨਾ ਨਹੀਂ ਚਾਹੁੰਦੇ, ਦੇਖਣਾ ਨਹੀਂ ਚਾਹੁੰਦੇ ਹੈਗੇ, ਅਤੇ ਉਹ ਮਿਸ ਕਰ ਜਾਣਗੇ। ਪਰ ਜੇ ਅਸੀਂ ਆਪਣੀਆਂ ਅੱਖਾਂ ਖੋਲੀਆਂ ਆ ਤਾਂ ਅਸੀਂ ਦੇਖਦੇ ਹਾਂ ਚਾਰ ਚੁਫੇਰੇ ਕੀ ਹੋ ਰਿਹਾ ਆ, ਉੱਧਰੋਂ ਬਾਈਬਲ ਪੜ੍ਹਦੇ ਹਾਂ, ਫਿਰ ਸਾਨੂੰ ਪਤਾ ਲੱਗਣਾ ਆਪਣਾ ਅਸੀਂ ਕਿੱਥੇ ਹਾਂ, ਵੀ ਕਦੋਂ ਦਾ ਟਾਈਮ ਹੈ, ਕਿੰਨਾ ਕੁ ਟਾਈਮ ਰਹਿ ਗਿਆ, ਕਿੰਨਾ ਕੁ ਚੱਲ ਜਾਏਗਾ। ਸੋ ਉਹ ਆਪਾਂ ਦੇਖਾਂਗੇ ਅਤੇ ਉਹਦੇ ਨਾਲ ਆਪਾਂ ਥੋੜ੍ਹੀ ਜਿਹਾ ਹੁਸ਼ਿਆਰ ਹੋਵਾਂਗੇ ਅਤੇ ਆਪਾਂ ਨੂੰ ਪਤਾ ਲੱਗੂਗਾ ਵੀ ਅਸੀਂ ਅਖੀਰਲੇ ਟਾਈਮਾਂ ਦੇ ਵਿੱਚ ਰਹਿ ਰਹੇ ਹਾਂ। ਦੁਨੀਆ ਦਾ ਖਾਤਮਾ ਜਦੋਂ ਮਰਜ਼ੀ ਹੋ ਸਕਦਾ, ਯਿਸੂ ਮਸੀਹ ਜਦੋਂ ਮਰਜ਼ੀ ਮੁੜ ਕੇ ਆ ਸਕਦਾ, ਆਪਣੀ ਕਲੀਸੀਆ ਨੂੰ ਉਹ ਲਿਜਾ ਸਕਦਾ ਆ,
ਤਾਂ ਸ਼ੈਤਾਨ ਦਾ ਰਾਜ ਸ਼ੁਰੂ ਹੋ ਸਕਦਾ ਹੈ। ਤਾਂ ਉਹ ਆਪਾਂ ਦੇਖਣ ਲੱਗੇ ਹਾਂ। ਪਿਛਲੇ ਵੀਕੇ ਆਪਾਂ ਥੋੜ੍ਹੀਆਂ ਚੀਜ਼ਾਂ ਦੇਖੀਆਂ ਸੀਗੀਆਂ, ਮੈਂ ਉਹਨੂੰ 2 ਮਿੰਟਾਂ ਦੇ ਵਿੱਚ ਰੀਕਅਪ ਕਰਨਾ। ਜੇ ਤੁਸੀਂ ਮਿਸ ਕਰ ਗਏ ਤਾਂ ਤੁਸੀਂ ਸਾਰਾ ਉਹ ਸੁਣ ਸਕਦੇ ਹੋ ਜੋ ਤੁਸੀਂ ਪਿਛਲੇ ਹਫ਼ਤੇ ਦਾ ਪ੍ਰਚਾਰ ਸੁਣਿਆ, ਕਰਕੇ ਬਹੁਤ ਖਾਸ ਸੀ, ਬਹੁਤ ਇੰਪੋਰਟੈਂਟ ਸੀ। ਉਹਦੇ ਵਿੱਚੋਂ ਸਾਨੂੰ ਸਾਰਿਆਂ ਨੂੰ ਜ਼ਿਆਦਾ ਇਹ ਪਤਾ ਲੱਗਾ ਸੀ ਕਿਹੜੇ ਮੁਲਕਾਂ ਨੇ ਇਸਰਾਇਲ ਦੇ ਖਿਲਾਫ਼ ਆਉਣਾ ਹੈ। ਅਜ਼ੀਕਲ 38 ਅਤੇ ਅਜ਼ੀਕਲ 39 ਦੇ ਵਿੱਚ ਜਿਹੜਾ ਲਿਖਿਆ ਆ, ਅਤੇ ਉਹਦੇ ਵਿੱਚੋਂ ਸਾਨੂੰ ਦੱਸਦੇ ਕਿਹੜੇ ਮੁਲਕਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਇਸਰਾਇਲ ਦੇ ਖਿਲਾਫ਼ ਆਉਣਾ ਹੈ। ਸੋ ਉਹ ਮੈਂ ਥੋੜ੍ਹੀ ਜਿਹਾ ਰੀਕਅਪ ਕਰਦਾ ਹਾਂ, ਅਤੇ ਫਿਰ ਸਾਨੂੰ ਪਤਾ ਲੱਗਣਾ ਆ ਵੀ ਅਸੀਂ ਕਿੱਥੇ ਗਏ। ਸੋ ਜਿਹੜੀ ਪਹਿਲੀ ਚੀਜ਼ ਉਹ ਸਾਨੂੰ ਦੱਸਦਾ ਆ, ਕਹਿੰਦਾ ਗੋਗ। ਓਕੇ, ਜਿਹੜਾ ਆਪਾਂ ਗੋਗ ਪਿਛਲੇ ਵੀਕੇ ਦੇਖਦੇ ਸੀਗੇ, ਉਹ ਗੋਗ ਕਹਿੰਦਾ ਹੈਗਾ ਉਹ ਸਪਿਰਿਟ ਆ, ਈਵਲ ਸਪਿਰਿਟ ਆ, ਦੁਰਸ਼ਾਤਮਾ ਆ, ਜਿਹੜਾ ਸਾਰਿਆਂ ਨੂੰ ਇਕੱਠੇ ਕਰਦਾ ਆ, ਜਿਹੜਾ ਸਭ ਕੁਛ ਔਰਗਨਾਈਜ਼ ਕਰਦਾ ਆ ਇਸਰਾਇਲ ਦੇ ਖਿਲਾਫ਼ ਆਉਣ ਨੂੰ। ਫਿਰ ਉਹ ਕਹਿੰਦਾ ਮਾਈ ਗੋਗ ਨੇ ਆਉਣਾ ਤੁਹਾਡੇ ਖਿਲਾਫ਼। ਉਹ ਰਸ਼ੀਆ ਦਾ ਨਾਂ ਆ, ਜੇ ਅਸੀਂ ਪਿੱਛੇ ਹਿਸਟਰੀ ਦੇ ਵਿੱਚ ਜਾ ਕੇ ਦੇਖੀਏ ਤਾਂ ਉਹਦਾ ਨਾਂ ਮਾਈ ਗੋਗ ਸੀਗਾ, ਰੂਸ ਸੀਗਾ। ਅਤੇ ਰੂਸ ਤਾਂ ਮੈਨੂੰ ਪਤਾ ਜਦੋਂ ਅਸੀਂ ਨਿੱਕੇ ਹੁੰਦੇ ਉਦੋਂ ਵੀ ਪੜ੍ਹਦੇ ਹੁੰਦੇ ਸੀ ਇੰਡੀਆ ਦੇ ਵਿੱਚ, ਅਤੇ ਉਦੋਂ ਵੀ ਰਸ਼ੀਆ ਨੂੰ ਰੂਸ ਸਾਦੇ ਹੁੰਦੇ ਸੀ। ਸੋ ਬੜਾ ਪੁਰਾਣਾ ਨਹੀਂ ਹੈਗਾ, ਆਪਾਂ ਦੇਖ ਸਕਦੇ ਹਾਂ ਇਹ ਜਿਹੜੇ ਮੁਲਕ ਆ ਜਿਹਨੇ ਯੇਸੂ ਮਸੀਹ ਜਿਹੜੇ ਇਸਰਾਇਲ ਦੇ ਖਿਲਾਫ ਆਉਣਾ ਆ। ਓਕੇ, ਸੋ ਉਹ ਆਪਾਂ ਮੁਲਕ ਦੇਖ ਰਹੇ ਹਾਂ। ਫਿਰ ਉਹ ਕਹਿੰਦਾ ਮੀਸ਼ਕ ਐਂਡ ਟਬੈਲ, ਜਿਹੜੇ ਮੀਗੋਗ ਦੇ ਬ੍ਰਦਰ ਸੀਗੇ, ਉਹ ਈਸਟ ਜਰਮਨੀ ਦੇ ਵਿੱਚ, ਸੋਰੀ ਈਸਟ ਟਰਕੀ ਦੇ ਵਿੱਚ, ਉਸ ਏਰੀਆ ਦੇ ਵਿੱਚ ਉਹਨੇ ਵਾਸ ਕੀਤਾ ਸੀ। ਸੋ ਉਸ ਏਰੀਆ ਦੀ ਉਹ ਗੱਲ ਕਰ ਰਿਹਾ, ਈਸਟ ਜਰਮਨੀ, ਈਸਟ ਟਰਕੀ ਦੇ ਵਿੱਚ ਜਿਨੀ ਲੋਕਾਂ ਨੇ ਇਸਰਾਇਲ ਦੇ ਉੱਤੇ ਚੜ੍ਹ ਕੇ ਆਉਣਾ ਅਖੀਰਲੇ ਦਿਨਾਂ ਦੇ ਵਿੱਚ। ਫਿਰ ਉਹ ਕਹਿੰਦਾ ਪਰਸ਼ੀਆ, ਜਿਹੜਾ ਆਪਾਂ ਨੂੰ ਪਤਾ ਇਰਾਨ ਆ, ਅੱਗੇ ਪਹਿਲਾਂ ਇਰਾਨ ਦਾ ਨਾਮ ਪਰਸ਼ੀਆ ਸੀਗਾ। ਹਾਲੇ ਥੋੜ੍ਹਾ ਚਿਰ ਜੇ ਤੁਸੀਂ 50s ਦੀਆਂ ਵੀ ਕਿਤਾਬਾਂ ਦੇਖੋ, ਉੱਥੇ ਪਰਸ਼ੀਅਨ ਹੀ ਪਰਸ਼ੀਆ ਹੀ ਲਿਖਿਆ ਆ। ਫਿਰ ਆਪਾਂ ਦੇਖਦੇ ਹਾਂ ਖੁਸ਼ ਐਂਡ ਪੁੱਟ। ਓਕੇ, ਖੁਸ਼ ਦਾ ਮਤਲਬ ਹੁੰਦਾ ਜਿਹੜੇ ਡਾਰਕ, ਜਿਹੜੇ ਕਾਲੇ ਲੋਕ ਆ, ਉਹ ਅਫਰੀਕਾ ਦੀ ਗੱਲ ਕਰ ਰਿਹਾ ਆ, ਜਿਹੜੇ ਅਫਰੀਕਾ ਦੇ ਲੋਕ ਆ, ਜਿਹੜੇ ਸਪੈਸ਼ਲੀ ਜਿਹੜੇ ਮਜ਼ਹਬ ਵਿੱਚ ਕਿਸੇ ਵਿੱਚ ਫਸੇ, ਜਿਹੜੇ ਇਸਰਾਇਲ ਦੇ ਖਿਲਾਫ ਆ, ਉਹਨੇ ਆਉਣਾ ਨਾ ਰਲ ਕੇ। ਸੋ ਇਹ ਸਾਨੂੰ ਦੱਸ ਰਿਹਾ। ਫਿਰ ਉਹ ਸਾਨੂੰ ਦੱਸ ਰਿਹਾ ਖੋਰ ਗੋਮਰ। ਓਕੇ, ਉਹ ਈਸਟਰਨ ਯੂਰਪ ਆਪਾਂ ਕਹਿ ਸਕਦੇ ਹਾਂ, ਜਿਹੜੀ ਈਸਟਰਨ ਯੂਰਪ ਦੇ ਵਿੱਚ ਲੋਕ ਆ, ਉਹਨੇ ਇਹਨਾਂ ਦੇ ਨਾਲ ਰਲ ਕੇ ਆਉਣਾ। ਫਿਰ ਹੋਰ ਵੀ ਦੱਸਦਾ ਬਹੁਤ ਮੁਲਕਾਂ ਨੇ ਹੋਰ ਵੀ ਇਹਨਾਂ ਦੇ ਨਾਲ ਹੋਣਾ ਆ, ਅਤੇ ਸਾਰਿਆਂ ਦੇ ਨਾਂ ਨਹੀਂ ਲਿਖੇ ਹੈਗੇ, ਪਰ ਲਿਖਿਆ ਬਹੁਤ ਲੋਕਾਂ ਨੇ, ਮਿਲੀਅਨਸ ਐਂਡ ਮਿਲੀਅਨਸ ਲੋਕਾਂ ਨੇ ਆਉਣਾ, ਫੌਜਾਂ ਨੇ ਆਉਣਾ ਆ ਇਸਰਾਇਲ ਨੂੰ ਨਾਸ਼ ਕਰਨ, ਉਹਨਾਂ ਨੂੰ ਡਿਸਟਰੋਏ ਕਰਨ। ਅਤੇ ਇਹ ਆਪਾਂ ਦੇਖਿਆ ਸੀਗਾ, ਪਰਮੇਸ਼ੁਰ ਕਹਿੰਦਾ ਸੀ ਮੈਂ ਉਹਨਾਂ ਦਾ ਮੁਕਾਬਲਾ ਕਰਨਾ, ਮੈਂ ਉਹਨਾਂ ਦੇ ਨਾਲ ਆਪ ਲੜਨਾ ਆ। ਓਕੇ, ਸੋ ਬਹੁਤ ਖਾਸ ਚੀਜ਼ ਆਪਣੇ ਦੇਖਣ ਵਾਲੀ। ਜ਼ਰੂਰ ਪਰਮੇਸ਼ੁਰ ਆਪਣੀ ਕਈ ਵਾਰੀ ਮਦਦ ਕਰਦਾ ਆ, ਪਰ ਉਹ ਇੱਦਾਂ ਨਹੀਂ ਕਈ ਕਰਦਾ ਹੈਗਾ ਵੀ ਜਦੋਂ ਕਹਿੰਦਾ ਮੈਂ ਉਹਨਾਂ ਦੇ ਨਾਲ ਲੜਨਾ ਆ। ਹੁਣ ਆਪਾਂ ਦੇਖਾਂਗੇ ਜਿਹੜੇ ਸਾਨੂੰ ਚਾਰ ਚੀਜ਼ਾਂ ਦੱਸਦਾ ਆ, ਚਾਰ ਚੀਜ਼ਾਂ ਦੱਸਦਾ ਆ ਜਿਹਦੇ ਨਾਲ ਉਹ ਕਹਿੰਦਾ ਮੈਂ ਉਹ ਸਾਰੀ ਫੌਜ ਨੂੰ ਨਾਸ਼ ਕਰਨਾ ਆ। ਓਕੇ, ਸੋ ਜਦੋਂ ਆਪਾਂ ਇੱਥੇ ਹੋਣਾ ਆ, ਜਦੋਂ ਇਹ ਹੋਣਾ ਆ, ਤਾਂ ਅਸੀਂ ਦੇਖ ਸਕਦੇ ਹਾਂ ਜਦੋਂ ਇਹ ਚਾਰ ਚੀਜ਼ਾਂ ਹੋਣ ਲੱਗੀਆਂ ਉਹ ਫੌਜ ਨੂੰ ਜਿਹੜੀ ਚੜ੍ਹ ਕੇ ਇਸਰਾਇਲ ਦੇ ਉੱਤੇ ਆਈ ਹੋਈ ਆ, ਅਤੇ ਉਹਨਾਂ ਨੂੰ ਜਦੋਂ ਪਰਮੇਸ਼ੁਰ ਨਾਸ਼ ਕਰਨ ਲੱਗਾ, ਚਾਰ ਚੀਜ਼ਾਂ ਥਾਣੀ ਉਹਨੇ ਕੀ ਕਰਨਾ ਆ। ਉਹ ਚਾਰ ਚੀਜ਼ਾਂ ਆਪਾਂ ਪਹਿਲਾਂ ਦੇਖਦੇ ਹਾਂ ਅਜ਼ੀਕਲ ਦੀ ਕਿਤਾਬ, ਉਹਦਾ ਵਰਸ 30 chapter 38 ਵਰਸ 21-23 ਦੇ ਵਿੱਚ ਲਿਖਿਆ ਚਾਰ ਚੀਜ਼ਾਂ। ਆਪਾਂ ਪਿਛਲੇ ਹਫ਼ਤੇ ਵੀ ਪੜ੍ਹਿਆ ਸੀ, ਇੱਕ ਵਾਰੀ ਫੇਰ ਪੜ੍ਹ ਕੇ ਹੁਣ ਇਹ ਚਾਰ ਚੀਜ਼ਾਂ ਦੇਖਦੇ ਹਾਂ ਜਿਹੜੀਆਂ ਪਰਮੇਸ਼ੁਰ ਨੇ ਵਰਤਣੀਆਂ ਆ ਉਹਨਾਂ ਨੂੰ ਹਰਾਉਣ ਨੂੰ। ਹਾਂਜੀ ਹਜ਼ੀਕੀਆ, ਇਸੇ ਆਪਾਂ ਕਿਤਾਬ ਦੇ ਵਿੱਚ ਜ਼ਿਆਦਾ ਰਹਿਣਾ ਹੈ, ਸੋ ਆਪਾਂ ਇਹਨੂੰ ਖੁੱਲ੍ਹੀ ਰੱਖਣਾ, ਅਤੇ ਇਹਦਾ 38ਵਾਂ ਚੈਪਟਰ ਅਤੇ 21 ਤੋਂ ਲੈ ਕੇ 23 ਆਇਤ ਤੱਕ ਮੈਂ ਪੜ੍ਹਨ ਲੱਗੀ ਹਾਂ। ਅਤੇ ਮੈਂ ਆਪਣੇ ਸਾਰੇ ਪਰਬਤਾਂ ਅਤੇ ਉਹਦੇ ਵਿਰੁੱਧ ਤਲਵਾਰ ਨੂੰ ਸੱਦਾਂਗਾ, ਪ੍ਰਭੂ ਯਹੋਵਾ ਦਾ ਵਾਕ ਹੈ, ਅਤੇ ਹਰੇਕ ਮਨੁੱਖ ਦੀ ਤਲਵਾਰ ਉਹਦੇ ਭਰਾ ਦੇ ਵਿਰੁੱਧ ਹੋਵੇਗੀ। ਮੈਂ ਮਰੀ ਘੱਲ ਕੇ ਅਤੇ ਲਹੂ ਵਗਾ ਕੇ ਉਹਦਾ ਨਿਆਂ ਕਰਾਂਗਾ, ਅਤੇ ਉਹਦੇ ਉੱਤੇ ਅਤੇ ਉਹਦੇ ਮਹਾਇਣ ਉੱਤੇ ਅਤੇ ਉਹਨਾਂ ਬਹੁਤ ਸਾਰੇ ਲੋਕਾਂ ਉੱਤੇ
ਜਿਹੜੇ ਉਹਦੇ ਨਾਲ ਹਨ, ਜ਼ੋਰ ਦੀ ਵਰਖਾ ਅਤੇ ਵੱਡੇ ਵੱਡੇ ਗੱਡੇ ਅਤੇ ਅੱਗ ਦੇ ਅੱਗ ਅਤੇ ਗੰਧਕ ਬਰਾਵਾਂਗਾ ਅਤੇ ਆਪਣੀ ਮਹਿਮਾ ਅਤੇ ਆਪਣੀ ਪਵਿੱਤਰਤਾ ਕਰਾਵਾਂਗਾ ਅਤੇ ਬਹੁਤ ਸਾਰੀਆਂ ਕੌਮਾਂ ਦੀਆਂ ਨਜ਼ਰਾਂ ਵਿੱਚ ਜਾਣਿਆ ਜਾਵਾਂਗਾ ਅਤੇ ਉਹ ਜਾਣਨਗੇ ਕਿ ਮੈਂ ਯਹੋਵਾ ਹਾਂ। ਆਮੇਨ ਆਮੇਨ। ਸੋ ਇੱਥੇ ਜੋ ਦੱਸਦਾ ਆ, ਜਦੋਂ ਇਹ ਜਿਹੜੀ ਫੌਜ ਨੇ ਆਇਆ ਹੋਣਾ, ਜਿਹੜੇ ਬਹੁਤ ਲੋਕ ਚੜ੍ਹ ਕੇ ਆਏ ਹੋਣਾ ਆ, ਅਤੇ ਉਹ ਦੱਸਦਾ ਉਹਨਾਂ ਨੂੰ ਕਿੱਦਾਂ ਇਲਾਜ ਕਰਨਾ। ਪਹਿਲਾਂ ਉਹ ਕਹਿੰਦਾ ਮੈਂ ਉਹਨਾਂ ਨਾਲ ਇੱਦਾਂ ਲੜਾਈ ਕਰਨੀ ਆ, ਉਹਨੇ ਆਪੋ ਵਿੱਚ ਹੀ ਉਹਨਾਂ ਨੂੰ ਲੜਾ ਦੇਣਾ। ਓਕੇ, ਪਿਛਲੇ ਹਫ਼ਤੇ ਆਪਾਂ ਦੇਖਿਆ ਸੀ, ਜੋ ਸਟੱਡੀ ਕਰਦੇ ਸੀ ਇਤਿਹਾਸ ਦੀ ਕਿਤਾਬ ਦੇ ਵਿੱਚੋਂ, ਉਹਦੇ 20ਵੇਂ ਚੈਪਟਰ ਦੇ ਵਿੱਚੋਂ ਆਪਾਂ ਪੜ੍ਹ ਕੇ ਦੇਖਿਆ ਸੀਗਾ, ਜਦੋਂ ਰਾਜਾ ਜੋਸਫੈਤ ਸੀਗਾ, ਉੱਤੇ ਬਹੁਤ ਫੌਜਾਂ ਚੜ੍ਹ ਕੇ ਆ ਗਈਆਂ ਸੀਗੀਆਂ, ਅਤੇ ਪਰਮੇਸ਼ਰ ਨੇ ਉਹਨਾਂ ਨੂੰ ਆਪੋ ਵਿੱਚ ਹੀ ਲੜਾ ਕੇ ਸਾਰਿਆਂ ਦਾ ਨਾਸ਼ ਕਰ ਦਿੱਤਾ ਸੀ। ਇੱਥੇ ਵੀ ਉਹ ਕਹਿੰਦਾ ਆ ਮੈਂ ਉਹਨਾਂ ਨੂੰ ਆਪੋ ਵਿੱਚ ਹੀ ਉਹਨਾਂ ਦੀ ਲੜਾਈ ਕਰਾ ਦੇਣੀ ਆ, ਉਹਨੇ ਆਪੋ ਵਿੱਚ ਹੀ ਨਾਸ਼ ਕਰਨਾ ਪੈਣਾ। ਫਿਰ ਇਕੱਲਾ ਇਹ ਨਹੀਂ ਹੋਣਾ ਹੈਗਾ, ਫਿਰ ਉਹ ਕਹਿੰਦਾ ਮੈਂ ਕਹਿੰਦਾ ਉਹਨਾਂ ਉੱਤੇ ਬਿਮਾਰੀਆਂ ਪੈਰਸਲੈਂਸ ਭੇਜਣੀਆਂ, ਪੈਸਟਲੈਂਸ ਭੇਜਣੀਆਂ। ਉਹ ਕੀ ਹੁੰਦੀਆਂ, ਕਈ ਵਾਰੀ ਜਿਹੜੀਆਂ ਟਿੱਡੀਆਂ ਹੁੰਦੀਆਂ, ਹੋਰ ਇੱਦਾਂ ਦੀ ਕੋਈ ਖਰਾਬ ਚੀਜ਼ ਹੁੰਦੀ ਆ, ਉਹ ਕਹਿੰਦਾ ਉੱਥੇ ਵਬਾਹ ਵਾਂਗ ਆਉਣ ਲੱਗ ਪੈਣੀ, ਆਪਾਂ ਕਹਿ ਸਕਦੇ ਜਦੋਂ ਵਬਾਹ ਉਹਨਾਂ ਦੇ ਖਿਲਾਫ ਆ ਜਾਣੀ ਆ। ਕਹਿੰਦਾ ਮੈਂ ਉਹ ਭੇਜਣੀ ਆ। ਫਿਰ ਉਹ ਕਹਿੰਦਾ ਮੈਂ ਉਹਨਾਂ ਦਾ ਖੂਨ ਉੱਥੇ ਵਗਣਾ ਆ, ਖੂਨ ਭੇਜਣਾ ਆ, ਉਹ ਚੀਜ਼ ਹੋਣੀ ਆ। ਸੋ ਦੂਸਰੀ ਚੀਜ਼ ਇਹ ਸੀਗੀ। ਤੀਸਰੀ ਚੀਜ਼ ਉਹ ਕਹਿੰਦਾ ਮੈਂ ਉੱਥੇ ਮੀਂਹ ਬਣਾਉਣਾ ਆ, ਆਈ ਵੁਲ ਰੇਨ ਅਪਨ ਹਿਮ, ਸਾਰੀ ਉਹਦੀ ਫੌਜ ਦੇ ਉੱਤੇ, ਐਂਡ ਮੈਨੀ ਪੀਪਲ ਦੈਟ ਆਰ ਵਿਦ ਹਿਮ, ਅਤੇ ਬਹੁਤ ਲੋਕ ਜਿਹੜਾ ਆਉਣ ਹੋਣਾ। ਫਿਰ ਉਹ ਕਹਿੰਦਾ ਐਨ ਓਵਰਫਲੋਇੰਗ ਰੇਨ, ਇੱਕ ਮੀਂਹ ਜਿਹੜਾ ਬਹੁਤ ਜ਼ਿਆਦਾ ਵਰਦਾ ਹੋਣਾ। ਜਦੋਂ ਇੱਦਾਂ ਕੋਈ ਮੀਂਹ ਵਰਦਾ ਹੋਵੇ, ਅਸੀਂ ਹਿੱਲ ਨਹੀਂ ਸਕਦੇ ਹੈਗੇ। ਜੇ ਫੌਜ ਟੈਂਕ ਲੈ ਕੇ ਆਈ ਜਾਂ ਹੋਰ ਚੀਜ਼ਾਂ ਲੈ ਕੇ ਆਈ ਆ, ਇੰਨਾ ਮੀਂਹ ਪਿਆ ਉਹਨਾਂ ਕੋਲ ਹਿੱਲ ਨਹੀਂ ਹੋਣਾ ਹੈਗਾ। ਕੀ ਹੋ ਜਾਣਾ, ਉਹ ਚੀਜ਼ਾਂ ਆਣ ਲੱਗ ਪੈਂਦੀਆਂ ਆ, ਗੱਡੀਆਂ ਆਣ ਲੱਗ ਪੈਂਦੀਆਂ ਉੱਥੇ, ਕੀ ਉਹਨੇ ਘਸਮੈਣ ਪਾ ਦੇਣਾ ਉਹਨਾਂ ਨੂੰ। ਸੋ ਇੱਥੇ ਉਹ ਦੱਸਦਾ ਕਿਹੜੀਆਂ ਅੱਗੇ ਵੀ ਇਹ ਚੀਜ਼ਾਂ ਹੋਈਆਂ ਸੀਗੀਆਂ ਜੋ ਮੈਂ ਦੱਸ ਰਿਹਾ ਹਾਂ। ਜਦੋਂ ਜੋਸ਼ੂਆ ਨੇ ਲੜਾਈ ਕੀਤੀ ਸੀ, ਉਹਦੇ ਵਾਸਤੇ ਵੀ ਹੋਈਆਂ ਸੀ। ਫਿਰ ਚੌਥੀ ਚੀਜ਼ ਜੋ ਦੱਸਦਾ ਆ, ਕਹਿੰਦਾ ਆਈ ਵੁਲ ਸੈਂਡ ਗ੍ਰੇਟ ਹੇਲ ਸਟੋਨਸ, ਮੈਂ ਬਹੁਤ ਬੜਬੜੇ ਕਹਿੰਦਾ ਗਲੇ ਭੇਜੂੰਗਾ। ਫਿਰ ਇੰਨਾ ਨਹੀਂ ਹੈ, ਕਹਿੰਦਾ ਆਈ ਵੁਲ ਸੈਂਡ ਫਾਇਰ, ਅੱਗ ਭੇਜੂੰਗਾ। ਉਹ ਕਿੱਦਾਂ ਦੀ ਅੱਗ ਹੋਊਗੀ ਮੈਨੂੰ ਪਤਾ ਨਹੀਂ, ਕਿੱਦਾਂ ਦੀ ਅੱਗ ਹੋਊਗੀ, ਹੋ ਸਕਦਾ ਬਿੰਜਲੀ ਪਵੇ, ਹੋ ਸਕਦਾ ਕਿਸੇ ਤਰ੍ਹਾਂ ਦੇ ਫਲੇਮਸ ਡਿੱਗਣ, ਪਰ ਉਹ ਕਹਿੰਦਾ ਮੈਂ ਅੱਗ ਭੇਜੂੰਗਾ। ਐਂਡ ਬ੍ਰਿਮਸਟੋਨ, ਫਿਰ ਕਹਿੰਦਾ ਨਾ ਪੱਥਰ ਵੀ ਆਉਣਗੇ। ਅੱਗੇ ਵੀ ਪੱਥਰ ਯਿਸੂ ਪਰਮੇਸ਼ਰ ਨੇ ਭੇਜੇ ਸੀਗੇ ਜਦੋਂ ਜੋਸ਼ੂਆ ਦੀ ਮਦਦ ਕੀਤੀ ਸੀ। ਸੋ ਇੱਥੇ ਚਾਰ ਚੀਜ਼ਾਂ ਦੱਸਦਾ ਜਿਹੜੀਆਂ ਦੇ ਨਾਲ ਉਹਨਾਂ ਦਾ ਨਾਸ਼ ਕਰਨਾ ਆ। ਇਹ ਅਖੀਰਲੇ ਦਿਨਾਂ ਦੀ ਗੱਲ ਕਰ ਰਿਹਾ ਆ, ਅਤੇ ਕਾਹਤੇ ਕਹਿੰਦਾ ਦੋਸ ਆਈ ਵੁਲ ਮੈਗਨੀਫਾਈ ਮਾਈਸੈਲਫ ਐਂਡ ਸੈਂਟੀਫਾਈ ਮਾਈਸੈਲਫ, ਕਹਿੰਦਾ ਮੈਂ ਉੱਥੇ ਆਪਣੀ ਵਡਿਆਈ ਕਰੂੰਗਾ ਅਤੇ ਆਪਣੇ ਆਪ ਨੂੰ ਮੈਂ ਦਿਖਾਉਂਗਾ, ਮੈਂ ਸਾਫ ਆ। ਪਰਮੇਸ਼ਰ ਦੇ ਜਿਹੜੇ ਖਿਲਾਫ ਆਏ ਆ ਬਾਲੇ, ਇਹਨਾਂ ਦੇ ਵਿੱਚੋਂ ਲੋਕ ਸੀਗੇ ਜਿੱਦਾਂ ਰਸ਼ੀਆ, ਉਹ ਕਮਿਊਨਿਸਟ ਆ, ਉਹ ਨਹੀਂ ਬਿਲੀਵ ਕਰਦੇ ਪਰਮੇਸ਼ਰ ਹੈਗਾ ਆ, ਅਤੇ ਹੋਰ ਵੀ ਕਈ ਇੱਦਾਂ ਦੇ ਮੁਲਕ ਨਾਲ ਹੋਣੇ, ਕਈ ਕਿਸੇ ਦੇਵਤਿਆਂ ਦੀ ਜਾਂ ਹੋਰਨਾਂ ਚੀਜ਼ਾਂ ਦੀ ਵਰਸ਼ਿਪ ਕਰਦੇ ਸੀ, ਪਰ ਸੱਚੇ ਪਰਮੇਸ਼ਰ ਦੀ ਨਹੀਂ ਕਰਦੇ ਹੈਗੇ। ਅਤੇ ਪਰਮੇਸ਼ਰ ਨੇ ਇੱਥੇ ਦਿਖਾਲਣਾ ਮੈਂ ਹੀ ਸੱਚਾ ਪਰਮੇਸ਼ਰ ਹਾਂ, ਜਿਹਨੂੰ ਤੁਸੀਂ ਮੰਨਦੇ ਆ ਉਹ ਨਹੀਂ ਸੱਚੇ ਹੈਗੇ, ਉਹ ਕੁਛ ਨਹੀਂ ਕਰ ਸਕਦੇ ਹੈਗੇ। ਉਸ ਵੇਲੇ ਪਰਮੇਸ਼ਰ ਨੇ ਆਪ ਇਹਨਾਂ ਦੇ ਨਾਲ ਲੜਨਾ, ਅਤੇ ਉਹ ਕਹਿੰਦਾ ਮੈਂ ਦਿਖਾਲਣਾ ਵੀ ਮੈਂ ਪਰਮੇਸ਼ਰ ਹਾਂ, ਇਸ ਕੰਮ ਆਪਣੇ ਕਹਿੰਦਾ ਉਹਨਾਂ ਦੀ ਅੱਖਾਂ ਵਿੱਚ ਦੇਖੂੰਗਾ। ਫਿਰ ਕਹਿੰਦਾ ਆਈ ਵੁਲ ਨੋਨ ਇਨ ਦ ਨੋਨ ਦੀ ਆਈਜ਼ ਆਫ ਦ ਨੇਸ਼ਨ, ਹੋਰ ਜਿਹੜੇ ਮੁਲਕ ਦੇਖਣਗੇ ਉਹ ਵੀ ਦੇਖਣਗੇ ਵੀ ਪਰਮੇਸ਼ਰ ਇੱਥੇ ਲੜ ਰਿਹਾ ਹੈ, ਕੋਈ ਵੀ ਕਿਸੇ ਨੂੰ ਸ਼ੱਕ ਨਹੀਂ ਹੋਣੀ ਹੈਗੀ। ਸਪੈਸ਼ਲੀ ਜੇ ਅਸੀਂ ਪਹਿਲਾਂ ਜਾਣਦੇ ਹਾਂ, ਅਸੀਂ ਚੀਜ਼ਾਂ ਹੁੰਦੀਆਂ ਦੇਖ ਲਈਆਂ, ਸਾਨੂੰ ਉਸੇ ਵੇਲੇ ਪਤਾ ਲੱਗਣ ਲੱਗ ਪੈਣਾ ਵੀ ਇਹ ਪਰਮੇਸ਼ਰ ਇਹਨਾਂ ਵਾਸਤੇ ਲੜ ਰਿਹਾ ਹੈ। ਪਿਛਲੇ ਜ਼ਮਾਨੇ ਦੇ ਵਿੱਚ ਬਹੁਤ ਛੇਤੀ ਲੋਕ ਸਮਝ ਜਾਂਦੇ ਸੀਗੇ ਜਦੋਂ ਪਰਮੇਸ਼ੁਰ ਕਿਸੇ ਵਾਸਤੇ ਲੜਦਾ ਹੁੰਦਾ ਸੀ। ਅੱਜ ਕੱਲ੍ਹ ਅਸੀਂ ਕਹਿੰਦੇ ਹਾਂ ਖਰੇ ਬਾਈ ਚਾਂਸ ਹੀ ਹੋ ਜਾਂਦੀਆਂ ਚੀਜ਼ਾਂ, ਪਰ ਇੱਥੇ ਕਿਸੇ ਨੂੰ ਕੋਈ ਸ਼ੱਕ ਨਹੀਂ ਰਹਿਣੀ ਹੈਗੀ ਜਦੋਂ ਇਹ ਚੀਜ਼ਾਂ ਉਹਨੇ ਦੇਖਣੀਆਂ ਆ ਵੀ ਇਹਨਾਂ ਵਾਸਤੇ ਪਰਮੇਸ਼ੁਰ ਲੜ ਰਿਹਾ ਆ। ਜਿਹੜਾ ਇਜ਼ਰਾਇਲ ਆ ਉਹ ਪਰਮੇਸ਼ੁਰ ਦੀ ਜ਼ਮੀਨ ਆ, ਉਹ ਸਾਰੀ ਧਰਤੀ ਉਹਨੇ ਆਦਮੀ ਨੂੰ ਦਿੱਤੀ ਹੋਈ ਸੀ,
पर इन्नी क जगह उन्हें अपने वास्ते रखी हुई है, जिन्हों मर्जी वह दे सकता, जदों मर्जी वह मुड़ के लै सकता। यह परमेश्वर की पवित्र जगह आ। सो सानू ख्याल रखना पैना जो असी ये खिलाफ आने, परमेश्वर कहता भी तुसी मेरे खिलाफ आने। सो सानू हर वेले जो असी बोलते हैं, जो असी कहने कि असी प्रे करते हैं इसराइल वास्ते, यह सारिया गिणिया जाए करके परमेश्वर कहता सी जे तुसी अब्राहम दे औलाद नू ब्लैस करूंगे, जे तुसी आइजिक जेकब की औलाद नू ब्लैस करूंगे, तुसी भी ब्लैस होंगे। जे तुसी उन्हों करस करूंगे, वह करस थोड़े उत्ते ही आजूगी, थोड़ा ही नाश करन लग पोगे। सो सानू ख्याल रखना पैना असी ते की कर गए। एंड दे विल नो, परमेश्वर कहता है इतने तेईवीं आयत दे विच, एंड दे विल नो दैट आई एम द लॉर्ड। जदों उन्हें यह सारिया चीज़ा देखिया, उन्हें फिर देखना है ये यहोवा आ, ये यावे आ, यह परमेश्वर आ, कला यह सच्चाई वाला, यह लोगों वास्ते लाने वाला, यह सानू दस रहा है जो भी साढ़े वास्ते होना है। हुण असीं देखांगे होर उत्थे चैप्टर 39 अजीको 39 दे विच होर कई चीज़ा की होनिया है, ते आपां इहदा नोट बढ़ा सकते हैं। बहुत खराब चीज़ा होनिया इस करके जिहड़ी आपां चर्चियां, जिहड़े आपां परमेश्वर नूं जाणदे हां, सानू प्रे करनी चाहीदी आ बई असीं किसे दा चाहुंदे नहीं उह नाश होवे। ਆਪਾਂ ਹਾਲੇ ਵੀ ਚਾਹੁੰਦੇ ਪਰਮੇਸ਼ੁਰ ਨੂੰ ਤਾਂ ਕਿਰਪਾ ਕਰ ਲਵੇ, ਹਾਲੇ ਵੀ ਉਹ ਬਚ ਜਾਣ ਇਸ ਜੋ ਰੋਂਗ ਰਸਤੇ ਦੇ ਵਿੱਚ ਪਏ ਹੋਏ ਆ, ਅਤੇ ਇੱਧਰ ਨਾ ਜਾਣ, ਅਤੇ ਹਾਲੇ ਵੀ ਉਹ ਬਚ ਕੇ ਪਰਮੇਸ਼ੁਰ ਉਹਨਾਂ ਵਾਸਤੇ ਰਸਤਾ ਬਣਾ ਸਕਦਾ ਆ। ਸੋ ਆਪਣਾ ਕੰਮ ਇਹ ਆ, ਜਿਹੜੇ ਆਪਾਂ ਪਰਮੇਸ਼ੁਰ ਨੂੰ ਜਾਣਦੇ ਹਾਂ, ਆਪਾਂ ਪਰਮੇਸ਼ੁਰ ਦੀ ਕਿਰਪਾ ਵਾਸਤੇ ਪ੍ਰੇ ਕਰੀਏ, ਉਹਦੇ ਰਹਿਮ ਵਾਸਤੇ ਪ੍ਰੇ ਕਰੀਏ, ਇੰਨੇ ਲੋਕ ਨਾਸ਼ ਨਾ ਹੋਣ। ਓਕੇ, ਪਰ ਜੋ ਪਰਮੇਸ਼ੁਰ ਨੇ ਲਿਖਿਆ ਉਹ ਆਪਾਂ ਨੂੰ ਦੇਖਦੇ ਹਾਂ। ਸੋ ਚੈਪਟਰ 39 ਦੇ ਵਿੱਚ ਉਹਦੀ ਪਹਿਲੀ ਅਤੇ ਦੂਜੀ ਆਇਤ ਆਪਾਂ ਪੜ੍ਹ ਕੇ ਦੇਖਦੇ, ਫਿਰ ਦੋ ਚੀਜ਼ਾਂ ਇਹਦੇ ਵਿੱਚੋਂ ਦੇਖਾਂਗੇ। ਹਾਂਜੀ, ਹਜ਼ੀਕੀਏਲ ਚੈਪਟਰ 39 ਉਹਦਾ ਪਹਿਲਾ ਅਤੇ ਦੂਸਰੀ ਆਇਤ, ਯਹੋਵਾ ਦੀ ਵੱਡੀ ਬਲੀ। ਸੋ ਹੇ ਆਦਮੀ ਦੇ ਪੁੱਤਰ, ਤੂੰ ਗੋਗ ਦੇ ਵਿਰੁੱਧ ਅਗੰਮ ਵਾਚ, ਅਤੇ ਤੂੰ ਆਖ ਕਿ ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਵੇਖੋ हे गोग रोश अते मश्क अते तुबल ते राजकुमार, मैं तेरा विरोधी हाँ, मैं तेनू भुआवांगा अते तेनू इधर उधर ले फिरांगा, अते उत्तर वल्लों दरेड़ियों चढ़ा लियावांगा, अते तेनू इसराइल दे पर्वतां उत्ते लियावांगा। आमेन आमेन। सो इत्थे परमेश्वर बहुत क्लीयरली दसदा है कि गोग नूं कहिंदा मैं तेरे खिलाफ आ। ਗੋ ਕੌਣ ਆ? ਮੈਂ ਆਪਾਂ ਦੱਸਿਆ ਸੀਗਾ ਈਵਲ ਸਪਿਰਿਟ ਆ ਜਿਹੜੇ ਇਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਲਿਆਉਂਦੀ ਆ। ਓਕੇ, ਉਹਨਾਂ ਦੇ ਸੱਚੀ ਖਿਆਲ ਦੇ ਵਿੱਚ ਆ ਅਸੀਂ ਇਸਰਾਇਲ ਦਾ ਨਾਸ਼ ਕਰ ਦੇਣਾ। ਓਕੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਪਰਮੇਸ਼ੁਰ ਨੇ ਉੱਥੇ ਲਿਆ ਕੇ ਉਹਨਾਂ ਦਾ ਨਾਸ਼ ਕਰ ਦੇਣਾ ਹੈਗਾ। ਸੋ ਇਹ ਜਿਹੜੇ ਈਵਲ ਪਲੈਨਸ ਆ, ਸਾਨੂੰ ਉਹਨਾਂ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈਗੀ। ਅਸੀਂ ਉਹਨਾਂ 'ਚੋਂ ਬਾਹਰ ਰਹਿ ਸਕਦੇ ਹਾਂ, ਅਸੀਂ ਪਰਮੇਸ਼ੁਰ ਨੂੰ ਹੁਣ ਪਾ ਸਕਦੇ ਹਾਂ, ਅਤੇ ਅਸੀਂ ਫਿਰ ਬਚ ਜਾਵਾਂਗੇ। ਫਿਰ ਇੱਥੇ ਇੱਕ ਚੀਜ਼ ਦੱਸਦਾ ਜਿਹੜੀ ਬਹੁਤ ਅਫਸੋਸ ਵਾਲੀ ਆ। ਓਕੇ, ਇੱਥੇ ਦੋ ਦਾ ਜ਼ਿਆਦਾ ਨਾਂ ਲੈਂਦਾ ਉਹ ਕੀ ਆ, ਮਿਸ਼ਕ ਅਤੇ ਟੈਬਲ। ਇਹ ਆਪਾਂ ਦੱਸਿਆ ਸੀ ਵੀ ਈਸਟ ਟਰਕੀ ਦੇ ਵਾਲੇ ਜਿਹੜੇ ਲੋਕ ਆ ਉਹਨਾਂ ਦੀ ਗੱਲ ਕਰ ਰਿਹਾ ਆ, ਉਹਨਾਂ ਦੇ ਖਿਲਾਫ ਜ਼ਿਆਦਾ ਬੋਲਦਾ ਆ ਕਰਕੇ ਉਹਨੇ ਇਸਰਾਇਲ ਉੱਤੇ ਨਾਸ਼ ਕਰਨਾ ਚਾਹੁੰਦੇ ਆ। ਬਹੁਤ ਜਿਹੜੇ ਉਸ ਲੋਕ ਦੇ ਉਸ ਇਲਾਕੇ ਦੇ ਲੋਕ ਆ ਉਹ ਇਸ ਵੇਲੇ ਚਾਹੁੰਦੇ ਆ, ਉਹ ਇੱਦਾਂ ਨਹੀਂ ਚਾਹੁੰਦੇ ਹੈਗੇ ਬਈ ਇਸਰਾਇਲ ਕੋਈ ਉਹਨਾਂ ਵਾਸਤੇ ਚੰਗੀ ਕੰਮ ਕਰੇ ਤਾਂ ਉਹਨਾਂ ਨੂੰ ਥੋੜ੍ਹੀ ਜ਼ਮੀਨ ਦੇ ਦੇਵੇ ਤਾਂ ਉਹ ਖੁਸ਼ ਆ। ਉਹ ਸਿੱਧਾ ਹੀ ਇੱਦਾਂ ਹੀ ਕਹਿੰਦੇ ਆ ਬਈ ਅਸੀਂ ਉਹਨਾਂ ਦਾ ਨਾਸ਼ ਕਰਨਾ, ਕੋਈ ਵੀ ਯਹੂਦੀ ਲੋਕ ਰਹਿਣ ਨਹੀਂ ਦੇਣਾ ਹੈਗਾ, ਸਾਰੇ ਮਾਰ ਸੁੱਟਣੇ ਆ। ਓਕੇ, ਇੱਦਾਂ ਹੋਣੀ ਨਹੀਂ ਹੈਗੀ। ਹਿਸਟਰੀ ਦੇ ਵਿੱਚ ਬਹੁਤ ਲੋਕ ਕੋਸ਼ਿਸ਼ ਕਰ ਹਟੇ ਆ, ਅਖੀਰ ਦੇ ਵਿੱਚ ਉਹਨਾਂ ਦਾ ਆਪਣਾ ਨਾਸ਼ ਹੋ ਗਿਆ। ਹਿਟਲਰ ਨੇ ਬਹੁਤ ਕੋਸ਼ਿਸ਼ ਕੀਤੀ ਸੀ, ਅਖੀਰ ਦੇ ਵਿੱਚ ਜਿਹੜੀ ਉਸ ਟਾਈਮ ਦੇ ਵਿੱਚ ਦੁਨੀਆ ਦੇ ਵਿੱਚ ਸਾਰਿਆਂ ਨਾਲੋਂ ਵਧੀਆ ਫੌਜ ਸੀਗੀ, ਕੋਈ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਸੀ, ਉਹ ਵੀ ਨਾਸ਼ ਹੋ ਗਏ, ਉਹ ਵੀ ਖੜੀ ਨਹੀਂ ਰਹੀ। ਕਾਹਦੇ ਕਰਕੇ? ਉਹ ਯਹੂਦੀਆਂ ਦੇ ਖਿਲਾਫ ਕੰਮ ਕਰ ਰਿਹਾ ਸੀ। ਇੱਥੇ ਵੀ ਉਹ ਸਾਨੂੰ ਦੱਸ ਰਿਹਾ ਹੈ। ਫਿਰ ਇੱਥੇ ਇੱਕ ਜਿਹੜੀ ਜ਼ਿਆਦਾ ਅਫਸੋਸ ਵਾਲੀ ਗੱਲ ਦੱਸਦਾ ਹੈ ਉਹ ਇਹ ਆ, ਉਹ ਕਹਿੰਦਾ ਜਿਹੜੇ ਲੋਕਾਂ ਨੇ ਆਉਣਾ ਆ, ਕਹਿੰਦਾ ਉਹਨਾਂ ਦੇ ਵਿੱਚੋਂ ਇੱਕ ਛੇਵਾਂ ਹਿੱਸਾ ਹੀ ਬਚਣਾ, ਬਾਕੀ ਸਾਰਿਆਂ ਨੇ ਮਰ ਜਾਣਾ।
ਮੈਨੂੰ ਇੱਦਾਂ ਨਹੀਂ ਪਤਾ ਹੈਗਾ, ਮੈਂ ਕਲੀਅਰ ਨਹੀਂ ਦੱਸ ਨਹੀਂ ਸਕਦਾ, ਸਟੱਡੀ ਬਥੇਰੀ ਕੀਤੀ ਹੈ ਪਰ ਮੈਨੂੰ ਸਮਝ ਨਹੀਂ ਲੱਗੀ। ਓਕੇ, ਹੋ ਸਕਦਾ ਤੁਹਾਨੂੰ ਸਮਝ ਆ ਜਾਓ, ਤੁਸੀਂ ਪੜ੍ਹੋ। ਉਹ ਕਹਿੰਦਾ ਪਤਾ ਨਹੀਂ ਜਿੰਨੀ ਫੌਜ ਨੇ ਆਇਆ ਹੋਣਾ, ਉਹਨਾਂ ਵਿੱਚੋਂ ਇੱਕ ਛੇਵਾਂ ਹਿੱਸਾ ਬਚਣਾ, ਕਿ ਜਿਹੜੇ ਮੁਲਕ ਆਏ ਆ ਉਹਨਾਂ ਮੁਲਕਾਂ ਦੇ ਵਿੱਚੋਂ ਇੱਕ ਛੇਵਾਂ ਹਿੱਸਾ ਬਚਣਾ। ਓਕੇ, ਸੋ ਕਰਕੇ ਜਦੋਂ ਇਹ ਲੜਾਈ ਹੁੰਦੀ ਹੋਣੀ ਆ, ਤਾਂ ਪਰਮੇਸ਼ੁਰ ਨੇ ਇਕੱਲੇ ਫੌਜਾਂ ਦੇ ਉੱਤੇ ਨਹੀਂ ਅਟੈਕ ਕਰਨਾ ਹੈਗਾ, ਉਹਨੇ ਉਹ ਜਿਹੜੇ ਮੁਲਕਾਂ ਦੇ ਵਿੱਚੋਂ ਫੌਜਾਂ ਆਈਆਂ ਆ ਉਹਨਾਂ ਉੱਤੇ ਵੀ ਅਟੈਕ ਕਰਨਾ ਆ, ਉਹਨਾਂ ਉੱਤੇ ਵੀ ਹਮਲਾ ਕਰਨਾ, ਉੱਥੇ ਵੀ ਅੱਗ ਸਿੱਟਣੀ ਆ, ਜਿੱਦਾਂ ਬਾਈਬਲ ਦੇ ਵਿੱਚ ਲਿਖਿਆ ਆ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਆ, ਫਿਰ ਤੁਸੀਂ ਆਪ ਦੇ ਸਕਦੇ। ਜਗਦੀਸ਼ ਆਪਣੇ ਕੋਲ ਕੁਛ ਨਹੀਂ ਬਣਾ ਰਿਹਾ ਹੈਗਾ, ਜੋ ਬਾਈਬਲ ਦੇ ਵਿੱਚ ਲਿਖਿਆ ਤੁਸੀਂ ਆਪ ਪੜ੍ਹ ਕੇ ਦੇ ਸਕਦੇ ਹਾਂ। ਇਹ ਕਿੱਥੋਂ ਆਪਾਂ ਸਟੱਡੀ ਕਰਦੇ ਹਾਂ? ਅਜ਼ੀਕਲ 38 ਐਂਡ ਅਜ਼ੀਕਲ 39। ਓਕੇ, ਇਹਨਾਂ ਚੈਪਟਰਾਂ ਦੇ ਵਿੱਚ ਲਿਖਿਆ ਆ, ਜਦੋਂ ਅਸੀਂ ਕੇਅਰਫੁਲੀ ਟਾਈਮ ਸਪੈਂਡ ਕਰਕੇ ਇਹਨੂੰ ਦੇਖਣ ਲੱਗ ਪਏ ਤਾਂ ਸਾਨੂੰ ਕਲੀਅਰਲੀ ਦਿਸਣ ਲੱਗ ਪੈਣਾ। ਹੁਣ ਆਪਾਂ ਚੈਪਟਰ 39 ਉਹਦਾ ਵਰਸ 6 ਪੜ੍ਹਨ ਲੱਗੇ ਹਾਂ, ਜਿੱਥੇ ਸਾਨੂੰ ਬਹੁਤ ਸਾਫ਼ ਤਰ੍ਹਾਂ ਦੱਸਦਾ ਆ ਜਿਹੜੀਆਂ ਫੌਜਾਂ ਉਹਦੇ ਖਿਲਾਫ ਆਈਆਂ ਸੀਗੀਆਂ ਉਹਨਾਂ ਦੇ ਵਿੱਚੋਂ ਇੱਕ ਸਿਰਫ ਛੇਵਾਂ ਹਿੱਸਾ ਬਚਣਾ ਆ, ਬਹੁਤ ਥੋੜ੍ਹੇ ਲੋਕ ਆ, ਇੱਕ ਛੇਵਾਂ ਹਿੱਸਾ, ਮਤਲਬ 5 ਹਿੱਸਿਆਂ ਨੇ ਕਿਸੇ ਨਾ ਕਿਸੇ ਤਰ੍ਹਾਂ ਨਾਸ਼ ਹੋ ਜਾਣਾ। ਬਹੁਤ ਅਫਸੋਸ ਵਾਲੀ ਗੱਲ ਆ, ਬਹੁਤ ਪ੍ਰੇਅ ਕਰਨ ਵਾਲੀ ਜੀ ਗੱਲ ਆ, ਪਰਮੇਸ਼ੁਰ ਰਹਿਮ ਕਰ ਲਵੇ ਇੱਦਾਂ ਨਾ ਹੋਵੇ, ਪਰ ਬਾਈਬਲ 'ਚ ਲਿਖਿਆ ਆ, ਸੋ ਇਹ ਪੂਰਾ ਹੋ ਕੇ ਰਹਿਣਾ ਆ। ਹਾਂਜੀ, ਪੜ੍ਹਿਓ ਤਾਂ ਜੀ। ਹਿਜ਼ੀਕੀਅਲ ਉਹਦਾ 39:39 ਚੈਪਟਰ ਅਤੇ ਵਰਸ 6, ਅਤੇ ਮੈਂ ਮਾਗੋਗ ਅਤੇ ਸਾਗਰੀ ਟਾਪੂਆਂ ਦੇ ਵਾਸੀਆਂ 'ਤੇ ਜਿਹੜੇ ਨਿਸ਼ਚਿੰਤ ਵੱਸਦੇ ਹਨ ਅੱਗ ਘੱਲੂਗਾ। ਕੀ ਕਹਿੰਦਾ ਇੱਥੇ? ਜਾਣਨਗੇ ਜਿੱਥੇ ਉਹ ਵੱਸਦੇ ਆ ਉੱਥੇ ਵੀ ਅੱਗ ਭੇਜੂਗਾ। ਇੱਥੇ ਜਿੱਥੇ ਫੌਜ ਹੈਗੀ ਉੱਥੇ ਤਾਂ ਡਿੱਗਣੀ ਡਿੱਗਣੀ ਹੈ, ਉੱਥੇ ਚਾਰ ਚੀਜ਼ਾਂ ਆਪਾਂ ਦੇਖੀਆਂ ਜਿਹੜੀਆਂ ਹੋਣੀਆਂ, ਪਰ ਉਹ ਕਹਿੰਦਾ ਜਿੱਥੇ ਉਹ ਵੱਸਦੇ ਆ ਜਿੱਥੋਂ ਆਏ ਆ ਉਹ ਵੀ ਨਾਸ਼ ਕਰ ਦੇਣਾ ਮੈਂ। ਬਹੁਤ ਅਫਸੋਸ ਵਾਲੀ ਗੱਲ ਹੈ, ਜੇ ਤੁਸੀਂ ਨਾ ਏਰੀਆ ਦੇ ਵਿੱਚ ਰਹਿਣ ਵਾਲੇ ਆ, ਤੁਸੀਂ ਪ੍ਰੇ ਕਰੋ ਪ੍ਰਭੂ ਕਿਰਪਾ ਕਰੇ ਹੋਵੇ ਨਾ ਇੱਦਾਂ। ਪ੍ਰਭੂ ਜਿਹੜੇ ਪ੍ਰਭੂ ਦੇ ਲੋਕ ਸਪੈਸ਼ਲੀ ਜਿਹੜੇ ਇਸ ਵੇਲੇ ਤੋਬਾ ਕਰਦੇ ਆ ਉਹ ਸਾਰੇ ਬੱਚਾ, ਉਹਨਾਂ ਦੇ ਵਿੱਚੋਂ ਕਿਸੇ ਦਾ ਵੀ ਨਾਸ਼ ਨਾ ਹੋਵੇ। ਓਕੇ, ਸੋ ਇੱਥੇ ਸਾਨੂੰ ਦੱਸਦਾ, ਇੱਕ ਵਾਰੀ ਫਿਰ ਸੁਰਿੰਦਰ ਪੜੂਗੀ। ਹਾਂ ਵੀ ਬਹੁਤ ਵੱਡੀ ਗੱਲ, ਨਿਸ਼ਚਿੰਤ ਵੀ ਕੋਈ ਉਹਨਾਂ ਨੂੰ ਫਿਕਰ ਨਹੀਂ ਹੁੰਦਾ ਹੋਣਾ ਉਸ ਵੇਲੇ। ਅਤੇ ਮੈਂ ਮਾਗੋਗ ਅਤੇ ਸਾਗਰੀ ਟਾਪੂਆਂ ਦੇ ਵਾਸੀਆਂ 'ਤੇ ਜਿਹੜੇ ਨਿਸ਼ਚਿੰਤ ਵੱਸਦੇ ਹਨ ਅੱਗ ਘੱਲੂੰਗਾ, ਅਤੇ ਉਹ ਜਾਣਨਗੇ ਕਿ ਮੈਂ ਯਹੋਵਾ ਹਾਂ। ਸੋ ਸੱਚੀ ਉੱਥੇ ਅੱਗ ਡਿੱਗਣੀ ਆ, ਅਤੇ ਉਹ ਬਈ ਉਹ ਉਹਨੇ ਸਮਝਣਾ ਬਈ ਇੱਡੀ ਵੱਡੀ ਫੌਜ ਗਈ ਹੋਈ ਉਹ ਤਾਂ ਮੁਕਾਬਲਾ ਹੀ ਨਹੀਂ ਕਰ ਸਕਦੀ। ਇਸਰਾਇਲ ਵਿੱਚ ਤਾਂ ਲੋਕ ਹੀ ਥੋੜ੍ਹੇ ਆ, ਸਾਡੀ ਤਾਂ ਉਦੋਂ ਦੁੱਗਣੀ ਤਿੱਗਣੀ ਚੌਗਣੀ ਫੌਜ ਹੀ ਆ ਇਕੱਲੀ। ਓਕੇ, ਸੋ ਕੁਛ ਹੋ ਹੀ ਨਹੀਂ ਸਕਦਾ। ਸੋ ਉਹਨੇ ਬਿਨਾਂ ਚਿੰਤਾ ਤੋਂ ਹੋਣਾ, ਬਿਨਾਂ ਫਿਕਰ ਤੋਂ ਹੋਣਾ, ਪਰ ਉਦੋਂ ਪਤਾ ਲੱਗਣਾ ਜਦੋਂ ਉਹਨਾਂ ਦੇ ਉੱਤੇ ਅੱਗ ਵੀ ਡਿੱਗਣ ਲੱਗ ਪਏ। ਓਕੇ, ਉੱਥੇ ਵੀ ਬਹੁਤ ਲੋਕਾਂ ਨੇ ਨਾਸ਼ ਹੋ ਜਾਣਾ। 7 ਆਇਤ ਵੀ ਆਪਾਂ ਪੜ੍ਹਾਂਗੇ। ਹਾਂਜੀ, ਇਹਦਾ ਹੀ ਆ, ਆਪਾਂ 39 'ਚ ਰਹਿਣਾ ਆ, ਅਤੇ ਉਹਦੀ 7 ਆਇਤ ਵਾ, ਮੈਂ ਆਪਣੇ ਪਵਿੱਤਰ ਨਾਮ ਨੂੰ ਆਪਣੀ ਪਰਜਾ ਇਸਰਾਇਲ 'ਤੇ ਪ੍ਰਗਟ ਕਰਾਂਗਾ, ਅਤੇ ਫਿਰ ਆਪਣੇ ਪਵਿੱਤਰ ਨਾਮ ਦੀ ਨਿਰਾਦੀ ਨਾ ਹੋਣ ਦੇਵਾਂਗਾ, ਅਤੇ ਕੌਮਾਂ ਜਾਣਨਗੀਆਂ ਕਿ ਮੈਂ ਯਹੋਵਾ ਇਸਰਾਇਲ ਦਾ ਪਵਿੱਤਰ ਪੁਰਖ ਹਾਂ। ਆਮੇਨ। ਸੋ ਇੱਥੇ ਉਹ ਦੱਸਦਾ ਹੈ ਜਿੱਦਾਂ ਉਹਨੇ ਅਬਰਾਹਮ, ਆਇਜ਼ਕ ਅਤੇ ਉਹਨੇ ਜੈਕਬ ਦੇ ਨਾਲ ਪ੍ਰੋਮਿਸ ਕੀਤਾ ਸੀਗਾ, ਉਹ ਕਹਿੰਦਾ ਸੀ ਮੈਂ ਤੁਹਾਨੂੰ ਪ੍ਰੋਟੈਕਟ ਕਰੂੰਗਾ, ਇੱਥੇ ਵੀ ਉਹ ਦੱਸ ਰਿਹਾ ਮੈਂ ਉਹਨਾਂ ਦੀ ਰਖਵਾਲੀ ਕਰਨੀ ਆ। ਜਦੋਂ ਉਹਨੇ ਗਲਤੀ ਕੀਤੀ ਆ, ਪਰਮੇਸ਼ੁਰ ਨੇ ਉਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਆ, ਪਰ ਇੱਥੇ ਜਦੋਂ ਲੋਕ ਚੜ੍ਹ ਕੇ ਆਉਂਦੇ ਆ ਤਾਂ ਉਹ ਕਹਿੰਦਾ ਮੈਂ ਉਹਨਾਂ ਨੂੰ ਪ੍ਰੋਟੈਕਟ ਕਰੂੰਗਾ, ਮੈਂ ਉਹਨਾਂ ਦੀ ਰਖਵਾਲੀ ਕਰੂੰਗਾ। ਇੱਥੇ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਉਹਦਾ ਖਿਆਲ ਨਾਲ ਸੁਣਿਓ। ਜਦੋਂ ਜੇ ਆਪਣੇ ਨਿਆਣੇ ਗਲਤੀ ਕਰਦੇ ਆ ਤਾਂ ਆਪਾਂ ਉਹਨਾਂ ਨੂੰ ਝਿੜਕਦੇ ਹਾਂ, ਆਪਾਂ ਉਹਨਾਂ ਨੂੰ ਪਨਿਸ਼ਮੈਂਟ ਵੀ ਦਿੰਦੇ ਹਾਂ, ਆਪਾਂ ਉਹਨਾਂ ਨੂੰ ਸਿੱਧੇ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਬੇਸ਼ੱਕ ਦੀ ਆਪਣੇ ਨਿਆਣੇ ਗਲਤੀ ਕਰਦੇ ਆ, ਜੇ ਹੋਰ ਕੋਈ ਕੁਛ ਕਹਿ ਦੇਵੇ ਤਾਂ ਆਪਾਂ ਨੂੰ ਬਹੁਤ ਖਿਝ ਆਉਂਦੀ ਆ। ਇੱਦਾਂ ਹੀ ਪਰਮੇਸ਼ੁਰ ਆ, ਉਹ ਕਹਿੰਦਾ ਜੇ ਮੇਰੇ ਲੋਕ ਗਲਤ ਕਹਿਣਗੇ ਮੈਂ ਉਹਨਾਂ ਨੂੰ ਪਨਿਸ਼ਮੈਂਟ ਦੇਊਂਗਾ, ਪਰ ਤੁਸੀਂ ਨਹੀਂ ਕੁਛ ਕਰ ਸਕਦੇ ਹੈਗੇ, ਤੁਸੀਂ ਨਹੀਂ ਕੁਛ ਬੋਲ ਸਕਦੇ ਹੈਗੇ। ਸੋ ਸਾਨੂੰ ਕੇਅਰਫੁਲ ਰਹਿਣ ਦੀ ਜ਼ਰੂਰਤ ਆ, ਸਾਨੂੰ ਇੱਥੇ ਖਿਆਲ ਰੱਖਣ ਦੀ ਜ਼ਰੂਰਤ ਆ। ਆਮੇਨ। ਹੁਣ ਆਪਾਂ 9 ਆਇਤ ਪੜ੍ਹਾਂਗੇ। ਹਾਂਜੀ,
ਤਦ ਇਸਰਾਇਲ ਦੇ ਸ਼ਹਿਰਾਂ ਦੇ ਵਾਸੀ ਨਿਕਲਣਗੇ ਅਤੇ ਅੱਗ ਲਾ ਕੇ ਸ਼ਸਤਰਾਂ ਨੂੰ ਜਲਾਉਣਗੇ ਅਰਥਾਤ ਢਾਲਾਂ ਅਤੇ ਬਰਸ਼ੀਆਂ ਨੂੰ ਧਨੁੱਖਾਂ ਅਤੇ ਬਾਣਾਂ ਨੂੰ ਅਤੇ ਕਟਾਰਾਂ ਨੂੰ ਅਤੇ ਨੇਜਿਆਂ ਨੂੰ ਅਤੇ ਉਹ 7 ਵਰ੍ਹਿਆਂ ਤੀਕਰ ਉਹਨਾਂ ਨੂੰ ਜਲਾਉਂਦੇ ਰਹਿਣਗੇ ਆਮੇਨ ਸੋ ਇਥੇ ਉਹ ਦੱਸਦਾ ਹੁਣ ਜਦੋਂ ਉਹ ਸਾਰੇ ਮਰ ਗਏ ਇੱਕ 6ਵਾਂ ਹਿੱਸਾ ਹੀ ਬਚਿਆ ਆ ਤੇ ਉਹਨੇ ਧੋਣ ਸੁੱਟ ਕੇ ਫਿਰ ਉੱਥੋਂ ਜਾਣ ਦੀ ਕੋਸ਼ਿਸ਼ ਕਰਨੀ ਆ ਕਹਿੰਦਾ ਜਦੋਂ ਫਿਰ ਕਹਿੰਦਾ ਜਿਹੜਾ ਉਹਨੇ ਸਫਾਈ ਕਰਨੀ ਆ ਜਿਹੜਾ ਉਹਨੇ ਜਿਹੜੇ ਰਹਿ ਗਏ ਹੋਣੇ ਆ ਉਹਨਾਂ ਨੂੰ ਕਹਿੰਦਾ 7 ਸਾਲ ਕਹਿੰਦਾ ਲੱਗ ਜਾਣੇ ਆ ਸਫਾਈ ਕਰਨ ਨੂੰ ਫਿਰ ਕਹਿੰਦਾ ਜਿਹੜਾ ਉਹਨਾਂ ਦਾ ਸਮਾਨ ਉੱਥੇ ਰਹਿ ਗਿਆ ਹੋਣਾ ਅਤੇ ਉਹ ਇੰਨਾ ਹੋਣਾ ਆ ਉਹਨਾਂ ਇਹਨਾਂ ਦਾ ਉਹਨਾਂ ਇੱਥੇ ਉੱਥੇ ਇੰਨਾ ਉਹਨਾਂ ਕੋਲ ਸਮਾਨ ਛੱਡ ਹੋ ਜਾਣਾ ਆ ਰਹਿ ਜਾਣਾ ਉੱਥੇ ਇਜ਼ਰਾਇਲ ਦੇ ਵਿੱਚ ਉਹ ਕਹਿੰਦਾ ਉਹਨਾਂ ਨੂੰ ਫਿਊਲ ਦੀ ਬਾਲਣ ਦੀ ਲੋੜ ਨਹੀਂ ਪੈਣੀ 7 ਸਾਲ ਇੰਨਾ ਹੋਣਾ ਉਹ ਹੀ ਉਹਨੇ ਉਹਨਾਂ ਦੀਆਂ ਚੀਜ਼ਾਂ ਵਰਤਣੀਆਂ ਆ ਉਹਨਾਂ ਨੂੰ ਕੋਈ ਹੋਰ ਕਿਤਿਓਂ ਬਾਲਣ ਲੈਣਾ ਨਹੀਂ ਪੈਣਾ ਹੋਰ ਕਿਤਿਓਂ ਕੋਈ ਚੀਜ਼ ਚਾਹੀਦੀ ਨਹੀਂ ਹੋਣੀ ਉਹ ਹੀ ਵਰਤੀ ਜਾਣੀ 7 ਸਾਲ ਬਹੁਤ ਲੰਬੇ ਆ ਸੋ ਬਹੁਤ ਚੀਜ਼ਾਂ ਲੈ ਕੇ ਆਏ ਹੋਣੇ ਬਹੁਤ ਜ਼ਿਆਦਾ ਵੱਡੀ ਫੌਜ ਹੋਣੀ ਆ ਜਿਹਦੇ ਵਿੱਚ ਜਿੱਥੇ ਇੱਥੇ ਇਜ਼ਰਾਇਲ ਦੀਆਂ ਮਾਊਂਟਨਸ 'ਤੇ ਆ ਕੇ ਪਰਮੇਸ਼ਰ ਨੇ ਆਪ ਉਹਨਾਂ ਦਾ ਮੁਕਾਬਲਾ ਕਰਕੇ ਉਹਨਾਂ ਨੂੰ ਨਾਸ਼ ਕਰ ਦੇਣਾ ਆ ਸੋ ਇੱਥੇ ਅਫਸੋਸ ਵਾਲੀ ਗੱਲ ਆ ਪ੍ਰੇਅ ਕਰਨ ਵਾਲੀ ਗੱਲ ਆ ਅਤੇ ਆਪਾਂ ਜਦੋਂ ਇਹ ਸਾਈਨ ਹੋਣ ਲੱਗੇ ਆਪਾਂ ਖਿਆਲ ਰੱਖ ਸਕਦੇ ਹਾਂ ਅਤੇ ਆਪਾਂ ਦੂਸਰਿਆਂ ਨੂੰ ਖਬਰਦਾਰੀ ਦੇ ਸਕਦੇ ਹਾਂ ਅਤੇ ਜੇ ਆਪਾਂ ਨੂੰ ਕੋਈ ਜਾਣਦਾ ਆਪਾਂ ਉਹਨਾਂ ਨੂੰ ਵੀ ਉਸ ਮੁਲਕਾਂ ਦੇ ਵਿੱਚੋਂ ਕਹਿ ਸਕਦੇ ਹਾਂ ਵੀ ਤੁਸੀਂ ਵੀ ਖਬਰਦਾਰ ਹੋਵੋ ਪਰਮੇਸ਼ੁਰ ਦੇ ਲਾਗੇ ਨੂੰ ਆਓ 10ਵੀਂ ਆਇਤ ਵੀ ਆਪਾਂ ਪੜ੍ਹਾਂਗੇ ਹਾਂਜੀ ਇੱਥੋਂ ਤੀਕਰ ਕਿ ਉਹ ਨਾ ਖੇਤ ਵਿੱਚੋਂ ਲੱਕੜੀ ਚੁੱਕਣਗੇ ਨਾ ਜੰਗਲਾਂ ਵਿੱਚੋਂ ਵੱਢਣਗੇ ਕਿਉਂ ਜੋ ਉਹ ਸ਼ਸਤਰ ਹੀ ਫੂਕਣਗੇ ਅਤੇ ਉਹ ਆਪਣੇ ਲੁੱਟਣ ਵਾਲਿਆਂ ਨੂੰ ਲੁੱਟਣਗੇ ਅਤੇ ਆਪਣੇ ਮੁੱਠਣ ਵਾਲਿਆਂ ਨੂੰ ਮੁੱਠਣਗੇ ਪ੍ਰਭੂ ਯਹੋਵਾ ਦਾ ਵਾਕ ਹੈ ਆਮੇਨ ਪ੍ਰਭੂ ਯਹੋਵਾ ਕੀ ਕਹਿੰਦਾ ਉਹ ਕਹਿੰਦਾ ਜਿਹੜੀਆਂ ਉਹ ਚੀਜ਼ਾਂ ਹੋਣੀਆਂ ਆ ਉਹਨਾਂ ਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ ਹੈਗੀ ਉਹ ਹੀ ਵਰਤਣਗੇ ਜਿਹੜਾ ਉਹ ਸਮਾਨ ਲੈ ਕੇ ਆਏ ਹੋਣਗੇ ਉਹ ਤਾਂ ਉਹਨਾਂ ਨੂੰ ਲੁੱਟਣ ਆਏ ਸੀ ਪਰ ਉਹ ਆਪ ਉੱਥੇ ਲੁੱਟ ਹੋ ਗਏ ਕਾਹਤੇ ਕਰਕੇ ਆਪ ਉੱਥੇ ਉਹਨਾਂ ਦੀ ਡੈਥ ਹੋ ਗਈ ਅਤੇ ਹੁਣ ਇਜ਼ਰਾਇਲ ਨੇ ਉਹਨਾਂ ਦੀਆਂ ਚੀਜ਼ਾਂ ਚੱਕ ਲਈਆਂ ਉਹਨਾਂ ਦੇ ਨਾਲ ਉਹ ਹੁਣ 7 ਸਾਲ ਉਹਨਾਂ ਨੂੰ ਫਿਊਲ ਵਾਸਤੇ ਯੂਜ ਕਰਦੇ ਆ ਸੋ ਬਹੁਤ ਖਿਆਲ ਕਰਨ ਵਾਲੀ ਜ਼ਰੂਰਤ ਹੈ ਇਕੱਲੀ ਇਕੱਲੀ ਅਸੀਂ ਚੀਜ਼ ਚੱਕ ਸਕਦੇ ਹਾਂ ਹੋ ਸਕਦਾ ਕਈ ਚੀਜ਼ਾਂ ਮੈਂ ਇਹਦੇ ਵਿੱਚੋਂ ਮਿਸ ਕਰ ਗਿਆ ਹੋਵਾਂ ਪਰ ਤੁਸੀਂ ਜਦੋਂ ਆਪ ਪੜ੍ਹਨਾ ਆ ਹੋਲੀ ਸਪਿਰਿਟ ਨੂੰ ਕਹਿਣਾ ਸਾਨੂੰ ਦਿਖਾਲੋ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਸਕੀਏ ਅਤੇ ਜਦੋਂ ਮਰਜ਼ੀ ਆਪਾਂ ਚੈੱਕ ਕਰ ਸਕਦੇ ਹਾਂ ਕਰਕੇ ਜਦੋਂ ਮੈਂ ਤੁਹਾਨੂੰ ਸਮਝਾਉਣਾ ਹੋ ਸਕਦਾ ਕੱਲ੍ਹ ਨੂੰ ਤੁਹਾਨੂੰ ਚੇਤਾ ਭੁੱਲ ਜਾਵੇ ਪਰ ਕਰਕੇ ਬਾਈਬਲ ਦੇ ਵਿੱਚ ਲਿਖਿਆ ਜਦੋਂ ਮੈਂ ਇੱਕ ਵਾਰੀ ਤੁਹਾਨੂੰ ਸਮਝਾਤਾ ਆ ਅਤੇ ਤੁਹਾਡੇ ਮੁੜ ਕੇ ਫਿਰ ਜਦੋਂ ਤੁਸੀਂ ਬਾਈਬਲ ਵਿੱਚੋਂ ਪੜ੍ਹਨ ਲੱਗੇ ਯਾਦ ਆਉਣ ਲੱਗ ਪੈਣਾ ਹਾਂਜੀ ਸਾਨੂੰ ਜਗਦੀਸ਼ ਨੇ ਇਸ ਚੀਜ਼ ਦੇ ਬਾਰੇ ਦੱਸਿਆ ਸੀ ਕਿ ਸੱਚੀ ਇੱਦਾਂ ਹੀ ਲਿਖਿਆ ਆ ਓਕੇ ਸੋ ਮੈਨੂੰ ਵੀ ਤੁਸੀਂ ਚੈੱਕਆਊਟ ਕਰ ਸਕਦੇ ਹਾਂ ਜੇ ਮੈਂ ਕਿਤੇ ਰੋਂਗ ਸਮਝ ਆਇਆ ਤੁਹਾਨੂੰ ਹੋਲੀ ਸਪਿਰਿਟ ਨੇ ਹੋਰ ਤਰ੍ਹਾਂ ਦੱਸਿਆ ਤੁਸੀਂ ਹੋਲੀ ਸਪਿਰਿਟ ਨੂੰ ਫੋਲੋ ਕਰਨਾ ਆ ਕਰਕੇ ਆਪਣਾ ਟੀਚਰ ਕੌਣ ਆ ਜੀਸਸ ਕਹਿੰਦਾ ਸੀ ਮੈਂ ਹੋਲੀ ਸਪਿਰਿਟ ਨੂੰ ਭੇਜੂੰਗਾ ਅਤੇ ਉਹ ਤੁਹਾਨੂੰ ਸਾਰੀਆਂ ਚੀਜ਼ਾਂ ਸਿਖਾਲੂਗਾ ਓਕੇ ਉਹ ਬਾਈਬਲ ਨੂੰ ਉਹਨੇ ਲਿਖਾਈ ਆ ਅਤੇ ਉਹਨੇ ਉਹ ਬਹੁਤ ਵਧੀਆ ਜਾਣਦਾ ਅਤੇ ਉਹ ਸਾਨੂੰ ਹਾਲ ਨਾਲ ਸਮਝਾ ਸਕਦਾ ਹੈ ਆਮੇਨ ਆਪਾਂ ਜ਼ੀਕਲ ਦਾ ਚੈਪਟਰ ਵੈਸ 38 ਨਹੀਂ ਪੜ੍ਹਿਆ ਸੀ ਹੁਣ ਆਪਾਂ 8 ਪੜ੍ਹਦੇ ਹਾਂ ਇਹ ਅਖੀਰਲੇ ਦਿਨਾਂ ਦੇ ਬਾਰੇ 38 ਦਾ 8 ਆਪਾਂ ਪਿਛਲੇ ਹਫ਼ਤੇ ਪੜ੍ਹਿਆ ਸੀ ਪਰ ਇਸ ਹਫ਼ਤੇ ਪੜ੍ਹਿਆ ਨਹੀਂ ਸੀ ਕਰਕੇ ਅਖੀਰਲੇ ਦਿਨਾਂ ਦੀ ਗੱਲ ਕਰ ਰਿਹਾ ਅਤੇ ਮੈਂ ਮੇਕ ਸ਼ੋਰ ਹੀ ਕਰਨਾ ਚਾਹੁੰਦਾ ਤੁਹਾਨੂੰ ਪਤਾ ਹੋਵੇ ਅਖੀਰਲੇ ਦਿਨਾਂ ਦੀ ਇੱਥੇ ਗੱਲ ਹੋ ਰਹੀ ਆ ਹਾਂਜੀ ਇਜ਼ੀਕਲ 38 ਉਹਦਾ ਵੈਸ 8 ਹਾਂਜੀ 38 ਚੈਪਟਰ ਅਤੇ ਵਰਸ 8ਵਾਂ ਅਤੇ ਬਹੁਤ ਦਿਨਾਂ ਮਗਰੋਂ ਤੂੰ ਵੇਖਿਆ ਜਾਵੇਂਗਾ ਅਤੇ ਅਖੀਰੀ ਵਰ੍ਹਿਆਂ ਵਿੱਚ ਉਸ ਭੂਮੀ 'ਤੇ ਜਿਹੜੀ ਤਲਵਾਰ ਤੋਂ ਛੁਡਾਈ ਗਈ ਹੈ ਜਿੱਥੇ ਬਹੁਤ ਲੋਕ ਇਕੱਠੇ ਕੀਤੇ ਗਏ ਹਨ ਇਸਰਾਇਲ ਦੇ ਪਰਬਤਾਂ ਅਤੇ ਜਿਹੜੇ ਪੁਰਾਣੇ ਸਮੇਂ ਤੋਂ ਉਜਾੜ ਸਨ ਅਤੇ ਉਹ ਲੋਕਾਂ ਵਿੱਚੋਂ ਬਾਹਰ ਲਿਆਂਦੀ ਗਈ ਅਤੇ ਉਹ ਸਾਰੇ ਦੇ ਸਾਰੇ ਨਿਸ਼ਚਿੰਤ ਹੋ ਕੇ ਬਸਣਗੇ ਦੇਖੋ ਐਨ ਕਲੀਅਰਲੀ ਸਾਨੂੰ ਦੱਸਦਾ ਆ ਉਹ ਕਹਿੰਦਾ ਉਹ ਲੋਕਾਂ ਨੂੰ ਜਿਹੜੇ ਬਾਹਰਲੇ ਮੁਲਖਾਂ ਵਿੱਚੋਂ ਮੁੜ ਕੇ ਲਿਆਂਦਾ ਸੀ ਓਕੇ ਸੋ ਮੈਂ ਦੱਸਿਆ ਸੀ 1947 ਦੇ ਵਿੱਚ
ਉਹਨਾਂ ਨੂੰ ਮੁੜ ਕੇ ਪਰਮੇਸ਼ੁਰ ਲਿਆਉਣ ਲੱਗਾ ਸੀ ਅਤੇ ਉਹ ਉਹਨਾਂ ਦੇ ਬਾਰੇ ਗੱਲ ਕਰ ਰਿਹਾ, ਕਹਿੰਦਾ ਅਖੀਰਲੇ ਦਿਨਾਂ ਦੇ ਵਿੱਚ ਆਹ ਸੋ ਇਟ ਮਸਟ ਬੀ ਦ ਲਾਸਟ ਡੇਜ਼ ਕਰਕੇ ਹੁਣ ਇਹ ਚੀਜ਼ਾਂ ਹੋ ਰਹੀਆਂ ਆ ਅਖੀਰਲੇ ਦਿਨਾਂ ਦੇ ਵਿੱਚ, ਆਹ ਅਖੀਰਲੇ ਦਿਨ ਆ ਭੈਣੋ ਭਰਾਓ ਕਰਕੇ ਅਖੀਰਲੇ ਦਿਨ ਆ, ਸਾਨੂੰ ਆਪਣੇ ਜੀਵਨ ਪਰਮੇਸ਼ੁਰ ਦੇ ਨਾਲ ਠੀਕ ਕਰਨੇ ਚਾਹੀਦੇ ਆ। ਅੱਜ ਤੁਹਾਡਾ ਪਰਮੇਸ਼ੁਰ ਨਾਲ ਕੀ ਰਿਸ਼ਤਾ ਆ? ਕਈ ਵਾਰ ਅਸੀਂ ਕਹਿੰਦੇ ਸਾਰੇ ਅਸੀਂ ਪਰਮੇਸ਼ੁਰ ਦੇ ਬੇਟੇ ਬੇਟੀਆਂ ਹੀ ਹਾਂ, ਨਹੀਂ ਸਾਰੇ ਅਸੀਂ ਪਰਮੇਸ਼ੁਰ ਦੇ ਬੇਟੇ ਬੇਟੀਆਂ ਨਹੀਂ ਹੈਗੇ। ਉਸ ਵੇਲੇ ਜਿਹੜੇ ਬਹੁਤ ਮਜ਼੍ਹਬੀ ਲੋਕ ਸੀ ਜਿਨ੍ਹਾਂ ਨੂੰ ਫਾਰਸੀ ਕਿਹਾ ਜਾਂਦਾ ਸੀ, ਉਹ ਯੇਸੂ ਮਸੀਹ ਨਾਲ ਆ ਕੇ ਕਹਿਣ ਲੱਗੇ ਅਸੀਂ ਇਬਰਾਹਿਮ ਦੀ ਔਲਾਦ ਆ, ਪਰ ਉਹ ਕਹਿੰਦਾ ਨਹੀਂ ਤੁਸੀਂ ਇਬਰਾਹਿਮ ਦੀ ਔਲਾਦ ਨਹੀਂ ਹੈਗੀ, ਤੁਹਾਡਾ ਪਿਤਾ ਸ਼ੈਤਾਨ ਆ। ਸੋ ਅੱਜ ਸਾਨੂੰ ਦੇਖਣਾ ਪੈਣਾ ਆ ਅਸੀਂ ਪਰਮੇਸ਼ੁਰ ਪਿਤਾ ਨੂੰ ਆਪਣਾ ਪਿਤਾ ਬਣਾਇਆ ਕਿ ਨਹੀਂ, ਆਪਣੀ ਮਰਜ਼ੀ ਦੇ ਨਾਲ ਸਾਨੂੰ ਕਰਨਾ ਪੈਣਾ ਹੈ, ਆਟੋਮੈਟਿਕਲੀ ਨਹੀਂ ਹੋਣਾ ਪੈਣਾ ਹੈਗਾ। ਸਾਡਾ ਰਿਸ਼ਤਾ ਉਹ ਤੋਂ ਜੁਦਾ ਹੋਇਆ ਸੀ ਪਾਪ ਦੇ ਕਾਰਨ, ਹੁਣ ਸਾਨੂੰ ਮੁੜ ਕੇ ਬੁਲਾ ਰਿਹਾ ਆ ਅਖੀਰਲੇ ਦਿਨਾਂ ਦੇ ਵਿੱਚ, ਸਾਡਾ ਰਿਸ਼ਤਾ ਉਹਨਾਂ ਠੀਕ ਹੋ ਜਾਵੇ। ਸੋ ਆਪਾਂ ਚੈੱਕ ਕਰਨਾ ਹੈ, ਹੁਣ ਦੇਖਦੇ ਹਾਂ ਬਈ ਤੁਹਾਡਾ ਰਿਸ਼ਤਾ ਅਖੀਰਲੇ ਦਿਨ, ਪਹਿਲਾਂ ਦੇਖਦੇ ਹਾਂ ਅਖੀਰਲੇ ਦਿਨ ਹੈਗੇ ਆ, ਓਕੇ ਆਪਾਂ ਫਿਰ ਚੈੱਕ ਕਰਦੇ ਇੱਥੋਂ ਆਪਾਂ ਦੇਖ ਕੇ ਹਟੇ ਅਖੀਰਲੇ ਦਿਨ ਆ, ਪਰ ਆਪਾਂ ਇੱਕ ਦੋ ਅੱਜ ਤਾਂ ਹੋਰ ਦੇਖਦੇ ਜਿਹੜੀ ਸਾਨੂੰ ਦੱਸਦੀਆਂ ਅਖੀਰਲੇ ਦਿਨ ਆ, ਕੀ ਸਾਈਨ ਆ ਅਖੀਰਲੇ ਦਿਨਾਂ ਦੇ, ਕੀ ਨਿਸ਼ਾਨ ਆ ਅਖੀਰਲੇ ਦਿਨਾਂ ਦੇ? ਓਕੇ ਤੁਸੀਂ ਆਪ ਚੈੱਕ ਕਰਿਓ, ਸੁਰਿੰਦਰ ਆਪਾਂ ਨੂੰ ਪੜ੍ਹ ਕੇ ਸੁਣਾਉਂਦੀ ਆ ਅਤੇ ਤੁਸੀਂ ਦੇਖਿਓ ਇਹ ਸੱਚੀ ਹੈਗਾ ਕਿ ਐਵੇਂ ਹੀ ਆ, ਸੱਚੀ ਇਹ ਚੀਜ਼ਾਂ ਹੋ ਰਹੀਆਂ ਆ ਕਿ ਐਵੇਂ ਹੀ ਆ? ਓਕੇ ਜੇ ਹੋ ਰਹੀਆਂ ਆ ਤਾਂ ਇਹ ਅਖੀਰਲੇ ਦਿਨ ਆ। ਹਾਂਜੀ ਆਪਾਂ ਸੈਕਿੰਡ ਟਿਮਥੀ ਉਹਦਾ ਚੈਪਟਰ 3:1-5 ਸੁਰਿੰਦਰ ਆਪਾਂ ਨੂੰ ਪੜ੍ਹ ਕੇ ਦੱਸੂਗੀ, ਜਿਹੜਾ ਪੋਲ ਦੱਸਦਾ ਸੀ ਅਖੀਰਲੇ ਦਿਨਾਂ ਦੇ ਵਿੱਚ ਆਹ ਚੀਜ਼ਾਂ ਹੋਣੀਆਂ ਆ, ਫਿਰ ਤੁਹਾਨੂੰ ਪਤਾ ਲੱਗ ਜਾਣਾ ਵੀ ਅਖੀਰਲੇ ਦਿਨ ਆ। ਹਾਂਜੀ ਹਾਂਜੀ ਦੂਜਾ ਤਿਮੋਥੀਅਸ ਇਹ ਨਿਊ ਟੈਸਟਮੈਂਟ ਦੇ ਵਿੱਚ ਆ ਪਿੱਛੇ ਜਾ ਕੇ, ਅਤੇ ਆਪਾਂ ਉਹ ਪੜ੍ਹਦੇ ਹਾਂ ਤੀਜਾ ਚੈਪਟਰ ਅਤੇ 1 ਤੋਂ ਲੈ ਕੇ 5ਵੀਂ ਆਇਤ ਤੱਕ। ਭੈੜੇ ਸਮੇਂ ਉੱਤੇ ਅਤੇ ਉਹਨਾਂ ਲਈ ਤਿਆਰੀ, ਪਰ ਇਹ ਜਾਣ ਛੱਡ ਪਈ ਅੰਤ ਦਿਆਂ ਦਿਨਾਂ ਵਿੱਚ ਭੈੜੇ ਸਮੇਂ ਆ ਜਾਣਗੇ, ਕਿਉਂ ਜੋ ਮਨੁੱਖ ਆਪ ਸਵਾਰਥੀ, ਮਾਇਆ ਦੇ ਲੋਭੀ, ਸ਼ੇਖੀਬਾਜ਼ੀ, ਹੰਕਾਰੀ, ਕੁਫਰ ਬੱਕਣ ਵਾਲੇ, ਮਾਪਿਆਂ ਦੇ ਅਣਆਗਿਆਕਾਰ, ਨਾ ਸ਼ੁਕਰੇ, ਅਪਵਿੱਤਰ, ਨਿਰਮੋਹ, ਪੱਥਰ ਦੈ, ਪਰਾਈ ਨਿੰਦਿਆ ਕਰਨ ਵਾਲੇ, ਅਸੰਜਮੀ, ਕਰੜੇ, ਨੇਕੀ ਦੇ ਵੈਰੀ, ਨਿਮਕ ਹਰਾਮ, ਕਾਲੇ, ਘਮੰਡੀ, ਪਰਮੇਸ਼ੁਰ ਦੇ ਨਹੀਂ ਸਗੋਂ ਭੋਗ ਵਿਲਾਸ ਦੇ ਪ੍ਰੇਮੀ ਹੋਣਗੇ, ਭਗਤੀ ਦਾ ਰੂਪ ਧਾਰ ਕੇ ਵੀ ਉਹਦੀ ਸ਼ਕਤੀ ਦੀ ਦੇ ਇਨਕਾਰੀ ਹੋਣਗੇ, ਤੂੰ ਇਹਨਾਂ ਤੋਂ ਵੀ ਪਰੇ ਰਹਿ। ਆਮੇਨ। ਸੋ ਇੱਥੇ ਬਹੁਤ ਕਲੀਅਰਲੀ ਸਾਨੂੰ ਨਿਸ਼ਾਨ ਦੱਸਦਾ, ਆਪਣੀ ਬਾਈਬਲ 'ਚ ਆਪ ਪੜ੍ਹ ਕੇ ਦੇਖ ਲੈਣਾ। ਫਿਰ ਇੱਥੇ ਜਿਹੜੀ ਅਖੀਰਲੀ ਚੀਜ਼ ਹੈ ਮੈਂ ਉਹ ਦੱਸਣ ਲੱਗਦਾ, ਕਹਿੰਦਾ ਕਈ ਮਜ਼੍ਹਬੀ ਲੋਕ ਹੋਣੇ ਆ, ਦੇਖਣ ਨੂੰ ਉਹ ਬਹੁਤ ਸੋਹਣੇ ਲੱਗਣੇ ਆ, ਓਕੇ ਅਤੇ ਉਹਨੇ ਇੱਦਾਂ ਲੱਗਣਾ ਬਈ ਸੱਚੀ ਉਹਨਾਂ ਦੇ ਕੱਪੜੇ ਇੱਦਾਂ ਦੇ ਪਾਏ ਹੋਣੇ, ਬੜਬੜੇ ਰੋਬਸ ਪਾਏ ਹੋਣੇ ਆ, ਓਕੇ ਅਤੇ ਬੜਾ ਨਿਸ਼ਾਨ ਲੱਗਣਾ, ਦੇਖਣ ਨੂੰ ਇੱਦਾਂ ਲੱਗਣਾ ਵੀ ਇਹ ਤਾਂ ਬੜਾ ਧਰਮੀ ਆ, ਇਹ ਤਾਂ ਜੀ ਬੜਾ ਮਜ਼੍ਹਬੀ ਲੋਕ ਆ। ਪਰ ਕਹਿੰਦਾ ਪਰਮੇਸ਼ੁਰ ਕਹਿੰਦਾ ਇੱਥੇ ਪੋਲ ਦੱਸਦਾ ਆ ਉਹਨੀ ਹੋਣਾ ਨਹੀਂ ਹੈਗਾ, ਉਹਨਾਂ ਦਾ ਨਿਸ਼ਾਨ ਕੀ ਹੋਣਾ ਹੈ, ਉਹਨਾਂ ਦੀ ਜੀਵਨ ਦੇ ਵਿੱਚ ਕੋਈ ਸ਼ਕਤੀ ਨਹੀਂ ਹੋਣੀ ਹੈਗੀ। ਸ਼ਕਤੀ ਕਹੋ ਕੇ ਕੌਣ ਦਿੰਦਾ ਆ? ਹੋਲੀ ਸਪਿਰਿਟ। ਜੇ ਹੋਲੀ ਸਪਿਰਿਟ ਹੈ ਨਹੀਂ ਗਾ ਸਾਡੇ ਕੋਈ ਸ਼ਕਤੀ ਨਹੀਂ ਹੋਣੀ ਹੈਗੀ। ਸੋ ਇੱਥੇ ਉਹ ਕਹਿੰਦਾ ਚੰਗੇ ਕੰਮ ਕਰਨ ਦੀ ਉਹਨਾਂ ਦੇ ਕੋਈ ਸ਼ਕਤੀ ਨਹੀਂ ਹੋਣੀ ਹੈਗੀ। ਮੈਂ ਇਸ ਸਾਲ ਕਹਿੰਦਾ ਹੋਣਾ ਆ ਪਰਮੇਸ਼ੁਰ ਬਹੁਤ ਮਿਰਕਲਸ ਇਸ ਸਾਲ ਕਰਨੇ ਆ, ਸੱਚੀ ਮੈਂ ਰੋਜ਼ ਤੋਂ ਰੋਜ਼ ਸੁਣਦਾ ਹਾਂ ਪਰਮੇਸ਼ੁਰ ਦੀਆਂ ਲੋਕਾਂ ਦੀਆਂ ਅਗਵਾਈਆਂ ਜਦੋਂ ਉਹ ਦੱਸਦੇ ਆ ਵੀ ਪਰਮੇਸ਼ੁਰ ਕਿੰਨੇ ਬੜਬੜੇ ਕੰਮ ਕਰ ਰਿਹਾ ਹੈ। ਕਈਆਂ ਨੂੰ ਕੈਂਸਰ ਹੋਇਆ ਹੁੰਦਾ ਆ ਪਰ ਉਹ ਠੀਕ ਹੋ ਜਾਂਦੇ ਆ, ਡਾਕਟਰ ਜਵਾਬ ਦਿੰਦਾ ਆ ਪਰ ਉਹ ਠੀਕ ਹੋ ਜਾਂਦੇ ਆ, ਡਾਕਟਰ ਕਹਿੰਦੇ ਨਹੀਂ ਬਚਣਾ ਨਹੀਂ ਹੈਗਾ, ਪਰਮੇਸ਼ੁਰ ਦੇ ਲੋਕ ਪ੍ਰੇਅ ਕਰਨ ਲੱਗਦੇ ਆ ਅਤੇ ਉਹ ਟਰਨ ਅਰਾਊਂਡ ਹੋ ਜਾਂਦਾ, 2 ਦਿਨਾਂ ਬਾਅਦ ਘਰ ਵਿੱਚ ਆ ਜਾਂਦਾ। ਮੈਂ ਆਪਣੀ ਅਗਵਾਈ ਦਿੱਤੀ ਸੀ ਪਿਛਲੇ ਐਤਵਾਰ, ਮੈਂ ਜਦੋਂ ਹੋਸਪਿਟਲ ਸੀਗਾ 3-4 ਹਫ਼ਤੇ ਹੋ ਗਏ ਆ, ਮੈਨੂੰ ਡਾਕਟਰ ਕਹਿੰਦੇ ਸੀ, ਉਹ ਕਹਿੰਦੇ ਸੀ ਤੂੰ ਵੇਟਿੰਗ ਲਿਸਟ 'ਤੇ, ਤੇਰਾ ਓਪਰੇਸ਼ਨ ਹੋਣਾ ਆ, ਜਿੰਨਾ ਚਿਕਰ ਓਪਰੇਸ਼ਨ ਨਹੀਂ ਹੁੰਦਾ ਜਿਹੜਾ ਸਾਲ ਤੋਂ 18 ਮਹੀਨੇ ਲੱਗਣੇ ਆ ਵੇਟ ਕਰਦੇ ਨੂੰ,
ਉਹਨਾਂ ਚਿਕਰ ਤੈਨੂੰ ਪਿਸ਼ਾਬ ਵਾਲਾ ਬੈਗ ਲਾਉਣਾ ਪੈਣਾ ਆ। ਪਰ ਕੀ ਹੋਇਆ, ਜਦੋਂ ਪ੍ਰੇ ਟੀਮ ਪ੍ਰੇ ਪ੍ਰੇ ਕਰਨ ਲੱਗੇ ਲੋਕ ਮੇਰੇ ਵਾਸਤੇ, ਪਰਮੇਸ਼ੁਰ ਨੇ ਕਿਰਪਾ ਕੀਤੀ ਤੇ ਮੈਨੂੰ ਉਹ ਚੀਜ਼ ਦੀ ਲੋੜ ਨਹੀਂ ਪਈ। ਜ਼ਰੂਰ ਜਿੰਨਾ ਚਿਕਰ ਮੈਂ ਹੋਸਪਿਟਲ ਸੀ ਉਹਨੇ ਬੈਗ ਲਾਇਆ ਸੀਗਾ, ਪਰ ਜਦੋਂ ਉਹ ਲਾ ਦਿੱਤਾ ਪਰਮੇਸ਼ੁਰ ਦੀ ਕਿਰਪਾ ਦੇ ਨਾਲ ਸਭ ਕੁਛ ਠੀਕ ਹੋਣ ਲੱਗ ਪਿਆ। ਕੀ ਹੋਇਆ, ਇਹ ਮਿਰਕਲ ਆ। ਡਾਕਟਰ ਮੈਨੂੰ 5-6 ਡਾਕਟਰ ਇਕੱਠੇ ਹੋਏ ਸੀ, ਉਹ ਮੈਨੂੰ ਦੱਸਦੇ ਸੀਗਾ ਵੀ ਹੋ ਨਹੀਂ ਸਕਦਾ, ਹੁਣ ਤੈਨੂੰ ਇੰਨਾ ਚਿਕਰ ਇੱਦਾਂ ਹੀ ਕਰਨੇ ਪੈਣੀਆਂ। ਜਿੰਨੇ ਹੋਰ ਵੀ ਲੋਕ ਉਸ ਵਾਰਡ ਦਿੱਤੇ ਸੀ ਉਹ ਵੀ ਉਸ ਸੇਮ ਪ੍ਰੋਬਲਮ ਸੀ, ਉਹਨਾਂ ਨੂੰ ਵੀ ਇਹੀ ਦੱਸੀ ਜਾਂਦੇ ਸੀ ਉਹ। ਪਰ ਪਰਮੇਸ਼ੁਰ ਹੀ ਇਜ਼ ਅ ਮਿਰਕਲ ਵਰਕਿੰਗ ਗਾਡ। ਉਹ ਬਹੁਤ ਹੈਰਾਨਗਰੀ ਇਲਾਸ ਦਿਨਾਂ ਦੇ ਵਿੱਚ ਕਰ ਰਿਹਾ। ਇੱਥੇ ਉਹ ਕਹਿੰਦਾ ਲੋਕਾਂ ਤੋਂ ਤੁਸੀਂ ਪਛਾਣ ਸਕਦੇ ਹੋ। ਮੱਝ ਵੀ ਲੋਕ ਹੋਣੇ ਆ ਜਿਹੜੇ ਦੇਖਣ ਨੂੰ ਬਹੁਤ ਚੰਗੇ ਲੱਗਣੇ ਆ, ਬਹੁਤ ਦਿਖਾਲਣ ਨੂੰ ਬਹੁਤ ਸੋਹਣਾ ਦਿਖਾਵਾ ਹੋਣਾ ਆ, ਪਰ ਉਹਨਾਂ ਦੇ ਜੀਵਨ ਦੇ ਵਿੱਚ ਸ਼ਕਤੀ ਨਹੀਂ ਹੋਣੀ ਹੈਗੀ। ਪਰ ਪਰਮੇਸ਼ੁਰ ਇੱਥੇ ਦੱਸਦਾ ਆ ਵੀ ਸਾਨੂੰ ਅਸੀਂ ਪਛਾਣ ਸਕਦੇ, ਅਸੀਂ ਦੇਖ ਸਕਦੇ ਹਾਂ। ਆਮੇਨ। ਸੈਕਿੰਡ ਪੀਟਰ ਅਤੇ ਉਹਦਾ ਤੀਸਰਾ ਚੈਪਟਰ, ਉਹਦੀ ਤੀਜੀ ਅਤੇ ਚੌਥੀ ਆਇਤ ਦੱਸਾਂਗੇ ਪੀਟਰ ਕੀ ਦੱਸਦਾ ਅਖੀਰਲੇ ਕੀ ਦਿਨਾਂ ਦੇ ਕੀ ਸਾਈਨ ਹੋਣੇ ਆ। ਸੋ ਆਪਾਂ ਇਹ ਦੇਖਦੇ ਹਾਂ ਅਖੀਰਲੇ ਦਿਨਾਂ ਦੇ ਨਿਸ਼ਾਨ। ਓਕੇ, ਸੋ ਫਿਰ ਸਾਨੂੰ ਪਤਾ ਲੱਗ ਸਕਦਾ ਵੀ ਅਸੀਂ ਅਖੀਰਲੇ ਦਿਨਾਂ ਦੇ ਵਿੱਚ। ਹਾਂਜੀ, ਦੂਜਾ ਪਤਰਸ ਉਹਦੀ ਤੀਜਾ ਚੈਪਟਰ ਅਤੇ ਤੀਜੀ ਆਇਤ ਹੀ ਦਿਨ। ਹਾਂਜੀ ਹਾਂਜੀ, ਕੀ ਪਹਿਲਾਂ ਤੁਸੀਂ ਇਹ ਜਾਣਦੇ ਹੋ ਵੀ ਅੰਤ ਦੇ ਦਿਨਾਂ ਵਿੱਚ ਠੱਠਾ ਕਰਨ ਵਾਲੇ ਠੱਠਾ ਕਰਦੇ ਹੋਏ ਆਉਣਗੇ, ਜਿਹੜੇ ਆਪਣੀਆਂ ਕਾਮਨਾ ਦੇ ਅਨੁਸਾਰ ਚੱਲਣਗੇ। ਕੀ ਬਹੁਤ ਠੱਠੇ ਕਰਨ ਵਾਲਾ ਹੋਣਾ। ਕਈਆਂ ਨੇ ਕਹਿਣਾ ਬਹੁਤ ਚਿਰ ਦੇ ਵੇਟ ਕਰ ਰਹੇ, ਆਇਆ ਤਾਂ ਹੈ ਨਹੀਂ ਹੈਗਾ, ਦੁਨੀਆਂ ਦਾ ਅਖੀਰ ਕਿੱਥੇ ਆਉਣਾ, ਐਵੇਂ ਬਹੁਤ ਲੋਕ ਇਸ ਵੇਲੇ ਕਹਿ ਰਹੇ ਆ। ਉਹ ਕਹਿੰਦਾ ਇਹ ਅਖੀਰਲੇ ਦਿਨਾਂ ਦੇ ਸਾਈਨ ਹੋਣੇ ਆ, ਉਹ ਸਾਨੂੰ ਬਹੁਤ ਕਲੀਅਰਲੀ ਦੱਸ ਰਿਹਾ। ਇਸ ਕਰਕੇ ਸਾਨੂੰ ਗਰਮ ਰਹਿਣ ਦੀ ਜ਼ਰੂਰਤ ਆ, ਪਰਮੇਸ਼ੁਰ ਦੇ ਲਾਗੇ ਰਹਿਣ ਦੀ ਜ਼ਰੂਰਤ ਆ, ਉਹਦੇ ਬਚਨ ਪੜ੍ਹਨ ਦੀ ਜ਼ਰੂਰਤ ਆ, ਪ੍ਰੇ ਕਰਨ ਦੀ ਜ਼ਰੂਰਤ ਆ। ਅਸੀਂ ਸਾਡਾ ਦਿਲ ਨਰਮ ਰਵੇ ਅਤੇ ਅਸੀਂ ਉਡੀਕਦੇ ਰਹੀਏ। ਜੀਸਸ ਵੀ ਕਹਿੰਦਾ ਸੀ, ਕਹਿੰਦਾ ਮੈਂ ਉਦੋਂ ਆਉਣਾ ਜਦੋਂ ਕੋਈ ਮੈਨੂੰ ਉਡੀਕਦਾ ਨਾ ਹੋਇਆ। ਓਕੇ ਓਕੇ, ਹਾਂ ਚੋਰ ਵਾਂਗ ਆਉਣਾ ਕਹਿੰਦਾ। ਓਕੇ, ਚੋਰ ਕਦੋਂ ਆਉਂਦਾ, ਜਦੋਂ ਅਸੀਂ ਉਡੀਕਦੇ ਨੇ, ਸੁੱਤੇ ਹੁੰਦੇ ਹਾਂ, ਅਸੀਂ ਸੌਣਾ ਨਹੀਂ ਹੈਗਾ, ਅਸੀਂ ਉਡੀਕਦੇ ਰਹਿਣਾ ਆ ਅਤੇ ਅਸੀਂ ਕਿਤੇ ਚੋਰੀ ਇਹਦੇ ਵਿੱਚ ਫੜਨਾ ਹੋ ਜਾਈਏ। ਇੱਕੋ ਪਫੇ ਦੇਖਦੇ ਹਾਂ, ਫਿਰ ਆਪਾਂ ਦੇਖਦੇ ਸਾਨੂੰ ਕੀ ਕਰਨਾ ਚਾਹੀਦਾ। ਟਾਈਮ ਬਹੁਤ ਕਾਹਲੀ ਜਾ ਜਾਂਦਾ, ਸੋ ਮੈਂ ਕਾਹਲੀ ਕਰਨ ਲੱਗਾ। ਲੂਕਾ ਦਾ 21ਵੇਂ ਚੈਪਟਰ ਉਹਦੀ 6ਵੀਂ ਆਇਤ। ਲੂਕਾ, ਇਹਦੀ ਮੈਂ 4 ਨਹੀਂ ਪੜ੍ਹੀ ਸੀ। ਠੀਕ ਆ, ਹਾਂਜੀ ਠੀਕ। ਲੂਕਾ 21 ਤੇ ਉਹਦੀ 6ਵੀਂ ਆਇਤ ਵਰਸ 36 ਸੰਦ ਪੜ੍ਹ ਲਈ। ਹਾਂਜੀ, ਲੂਕਾ ਦਾ 21:21 ਤੇ ਉਹਦੀ 6ਵੀਂ ਆਇਤ ਮੈਂ ਪੜ੍ਹਨ ਲੱਗੀ ਹਾਂ। ਪਰ ਬੇਨਤੀ ਕਰਦਿਆਂ ਹਰ ਵੇਲੇ ਜਾਗਦੇ ਰਹੋ ਵੀ ਤੁਸੀਂ ਉਹਨਾਂ ਸਭਨਾਂ ਗੱਲਾਂ ਤੋਂ ਜਿਹੜੀਆਂ ਹੋਣ ਵਾਲੀਆਂ ਹਨ ਬਚ ਸਕੋ। ਜੀਸਸ ਕਹਿੰਦਾ ਜਾਗਦੇ ਰਹੋ ਫਿਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹੋ, ਪ੍ਰੇ ਕਰਦੇ ਰਹੋ। ਹਾਂਜੀ, ਹੋਰ ਪੜ੍ਹਿਓ। ਸਭਨਾਂ ਗੱਲਾਂ ਤੋਂ ਜਿਹੜੀਆਂ ਹੋਣ ਵਾਲੀਆਂ ਹਨ ਬਚ ਸਕੋ ਅਤੇ ਮਨੁੱਖ ਦੇ ਪੁੱਤਰ ਦੇ ਸਾਹਮਣੇ ਖੜੇ ਹੋ ਸਕੋ। ਆਮੇਨ। ਫਿਰ ਅਸੀਂ ਜਦੋਂ ਜੀਸਸ ਆਇਆ ਉਹਦੇ ਮੂਹਰੇ ਖੜੇ ਹੋ ਸਕਦੇ ਹਾਂ। ਜੇ ਅਸੀਂ ਸਹੀ ਕੰਮ ਨਹੀਂ ਕਰਦੇ ਸੀਗੇ, ਜੇ ਅਸੀਂ ਰੋਂਗ ਪਾਸੇ ਸੀਗੇ, ਅਸੀਂ ਗਲਤ ਕੰਮਾਂ ਦੇ ਵਿੱਚ ਪਏ ਸੀ, ਫਿਰ ਅਸੀਂ ਉੱਥੇ ਖੜੇ ਨਹੀਂ ਹੋ ਸਕਦੇ। ਉਹ ਪਵਿੱਤਰ ਬਹੁਤ ਆ, ਸੋ ਹੋਣਾ ਨਹੀਂ ਹੈਗਾ। ਸੋ ਇੱਥੇ ਉਹ ਦੱਸਦਾ ਸਾਨੂੰ, ਪੌਲ ਦੱਸਦਾ ਆ ਪਹਿਲੇ ਕੋਰਿੰਥੀਅਨਸ ਵਿੱਚ ਉਹਦੇ 6ਵੇਂ ਚੈਪਟਰ ਦੇ ਵਿੱਚ ਬਈ ਕਿਹੜੇ ਲੋਕ ਸਵਰਗਾਂ ਨੂੰ ਜਾ ਸਕਦੇ ਆ, ਕਿਹੜੇ ਨਹੀਂ ਜਾਣਾ ਹੈਗਾ। ਬਹੁਤ ਵਾਰੀ ਅਸੀਂ ਕਹਿੰਦੇ ਹੁੰਦੇ, ਕਈ ਲੋਕ ਕਹਿੰਦੇ ਸਾਰਿਆਂ ਨੇ ਸਵਰਗਾਂ ਨੂੰ ਜਾਣਾ ਆ। ਨੋ, ਸਾਰਿਆਂ ਨੇ ਨਹੀਂ ਜਾਣਾ ਹੈਗਾ। ਬਾਈਬਲ ਬਹੁਤ ਕਲੀਅਰਲੀ ਸਾਨੂੰ ਦੱਸ ਰਹੀ ਆ, ਇੱਥੇ ਤੁਸੀਂ ਲਿਸਟ ਚੈੱਕ ਕਰ ਸਕਦੇ ਆ। ਜੇ ਤੁਸੀਂ ਇਸ ਲਿਸਟ ਦੇ ਵਿੱਚ ਆ, ਫਿਰ ਤੁਹਾਨੂੰ ਤੋਬਾ ਕਰਨ ਦੀ ਜ਼ਰੂਰਤ ਆ, ਪਰਮੇਸ਼ੁਰ ਦੇ ਕੋਲ ਆਉਣ ਦੀ ਜ਼ਰੂਰਤ ਆ। ਨਹੀਂ ਤਾਂ ਤੁਹਾਡੇ ਤੁਸੀਂ ਰੋਂਗ ਰਸਤੇ ਦੇ ਵਿੱਚ ਪਏ ਆ, ਉਹ ਰੋਂਗ ਜਗ੍ਹਾ ਨੂੰ ਜਾ ਰਿਹਾ ਆ। ਹਾਂਜੀ, ਪੜ੍ਹੋ ਤਾਂ ਜੀ। ਹਾਂਜੀ, ਪਹਿਲਾ ਕੋਰਿੰਥੀਅਨ ਉਹਦਾ 6ਵਾਂ ਚੈਪਟਰ 9-10। ਅਥਵਾ ਤੁਸੀਂ ਨਹੀਂ ਜਾਣਦੇ ਜੋ ਕੁਧਰਮੀ ਲੋਕ ਪਰਮੇਸ਼ੁਰ ਦੇ ਰਾਜ ਦੇ ਅਧਿਕਾਰੀ ਨਹੀਂ ਹੋਣਗੇ।
धोखा ना खावो, ना हरामकार, ना मूर्ति पूजक, ना जनाकार, ना जनाडे, ना मुंडेबाज, ना चोर, ना लोभी, ना शराबी, ना गाला कढ़न वाले, ना लुटेरे, परमेश्वर दे राज दे अधिकारी होंगे। यह लोग परमेश्वर दे राज विच नहीं जा सकते, स्वर्ग विच नहीं जा सकते हैगे। जो कोई मर्जी कर मर्जी कही जाए, जगदीश जो मर्जी कही जाए, वह होना नहीं है। जो बाइबल च लिखा आ, परमेश्वर ने सानू इन चीज़ों के नाल जज करना है। असी सारे यही चीज़ा कर वाले सी एक टाइम दे विच, पर हुण परमेश्वर सानू कहिंदा तौबा कर लो, तौबा कर लो तो मैं थानू माफ़ कर दूंगा। पर इन चीज़ा होने तो पहला, दुनिया की खत्म होने तो पहला एक चीज़ होर होनी है, उदे बारे भी आप पढ़ लेंगे। जोल की किताब उदा दूसरा चैप्टर तो 28 आयत तो ला के आप 32 आयत तक पढ़ेंगे। बाला चेर मैं तो गल नहीं करनी करके अपना टाइम हो गया है, तो मैं हले दो चीज़ा होर कहनिया। यह ओल्ड टेस्टमेंट दे विच जोएल वा पंजाबी दे विच, इहदा दूसरा चैप्टर से 28 तो लैके 32 तक आप पढ़ते हैं। ये मगरों इं होगा कि मैं अपना आत्मा सारे शरीर उत्ते बहावगा, अते थोड़े पुत्र और थोड़िया धियां अगम वाक करनगे, थोड़े बुढ़े सुफने वेखनगे, थोड़े जवान दर्शन वेखनगे, नाले मैं दासा और दासियां उत्ते उन्हीं दिनी अपना आत्मा बहावगा। मैं आकाश अते धरती विच अचंभे विखावगा, लहू अग तू धुएं का थम, सूरज अनेरा अते चंद लहू हो जाएगा। जहोवा दे बड़े ते हौलनाक दिन दिन दे आउण तो पहला तां इउं होवेगा कि जे कोई जहोवा दा नाम लैके पुकारेगा ओह बचाया जाएगा। आमीन। सियोन दे पहाड़ विच अते जरूशलम विच बचे हुए होणगे, जिवें जहोवा ने आख्या, अते बकीए विच ओह होणगे जिन्हां नूं जहोवा बुलावे। आमेन। आमेन। सो इत्थे सानूं बहुत क्लीयरली दस्सिया एक पहला होर चीज़ होण वाली, वह की होण वाला, वह कहिंदा मैं अपनी शक्ति बहुत ज़्यादा भेजण वाला। आपां की कहिंदे सी अगे, मिरेकल्स बहुत हो रही, हैरानगरी काम बहुत हो रहे हैं, पर वह कहिंदा अखीरले दिनां च बहुत ज़्यादा मैं अपना जलाल भेजना, मैं अपना होली स्पिरिट बहुत भेजना है। जे तुसी इह निशान देख के फिर भी परमेश्वर को आ जाओ, तुसी बच जाओगे। इतने वह दसदा आ, दूसरे ने नाश हो पैना, पर अपने लोगों उन्हें बचा लेना है, अपने लोगों की उन्हें रखवाली कर लेनी है। सो सानू तैयार होने की जरूरत है। सो सानू तैयार होने की चाहिए आ। रोमियो की किताब वह 10वां चैप्टर 13वीं आयत दसदा आ, कौन बच सकता, कौन परमेश्वर के बेटे बेटियां बन सकते हैं। रोमियो चैप्टर 10:13, क्यों जो हरेक जड़ा प्रभु का नाम लवेगा वह बचाया जाएगा। जेड़ा भी प्रभु का नाम लेगा वह बचाया जाएगा, जेड़ा भी यीशु मसीह ते दुहाई देगा वह बचाया जाऊगा। बस इन्ना ही सिंपल है, इन्ना ही सकारा है। जे तुसी अपने कम्मां दे नाल, अपनी करनियां दे नाल परमेश्वर को जाना चाहुंदे, अपने पैसों दे नाल परमेश्वर को जाना चाहुंदे आ, जे तुसी अपनी भगती नाल परमेश्वर को जाना चाहुंदे आ, हो नहीं सकता हैगा, ये नहीं होना हैगा। जेड़ा परमेश्वर ने रास्ता बनाया उहदे नाल ही असीं उहदे को जा सकते हैं। वो कहिंदा जेड़ा यीशु मसीह दे नाम ते दुहाई देगा वह बचाया जाऊगा, जेड़ा उहनू कबूल कर लूगा, मैं उहनां नूं बचा लूंगा, उहनां नूं अपना बेटा बेटियां बना लूंगा। पहला चैप्टर जॉन दा 12वीं आयत में सानू दसदा है बहुत क्लीयरली, जे इत्थे इत्थे नहीं समझ लगी इत्थे असी समझ सकते हैं। हाँ जी, ये जॉन गॉस्पल वा लूका तो बाद आता है, तो उहदा पहला चैप्टर वा, तो 12वीं आयत आपां पढ़न लगे, 1:12। पर जिन्हां ने उसनू कबूल किया उसने उहनां नूं परमेश्वर दे पुत्र होण दा हक दिता, अर्थात जिन्हां ने उसदे नाम उत्ते निश्चा कीती। आमीन। इत्थे फिर सानूं बहुत क्लीयरली दस रहे हैं, जिन्हां ने भी उहनूं कबूल किया उहदे नाम उत्ते भी भरोसा रखिया, उहनां नूं उहने अपने बेटे बेटियां बनण दा हक दिता। जिन्ना भी बेटे बेटियां दा हक हुंदा उह उहनूं दिता। आमीन। ओके, सो बहुत क्लीयरली अपना टाइम चल गया। एक होर आयत मैं पढ़नी, फिर आपां फिर प्रे करांगे थोड़े वास्ते।
ਅਤੇ ਪ੍ਰਭੂ ਫਿਰ ਤੁਹਾਡੇ 'ਤੇ ਕਿਰਪਾ ਕਰੂਗਾ ਅਤੇ ਅਗਲੇ ਹਫ਼ਤੇ ਨੂੰ ਥੋੜ੍ਹੀ ਜਿਹਾ ਆਪਾਂ ਹੋਰ ਦੇਖਾਂਗੇ ਅਤੇ ਸਾਨੂੰ ਬਹੁਤ ਵਧੀਆ ਸਾਡੇ ਵਾਸਤੇ ਕਲੀਅਰ ਹੋਊਗਾ। ਯੂਹੰਨਾ ਦੇ ਸੇਮ ਯੂਹੰਨਾ ਦੇ ਵਿੱਚੋਂ ਉਹਦਾ ਤੀਜਾ ਚੈਪਟਰ ਉਹਦੀ 6ਵੀਂ ਆਇਤ ਵਿੱਚ ਲਿਖਿਆ ਆ। ਜੌਨ ਗੋਸਪਲ ਫਿਰ ਇਹੀ ਆ ਚੈਪਟਰ 3 ਵਰਸ 36। ਜਿਹੜਾ ਪੁੱਤਰ ਉੱਤੇ ਨੇਚਾ ਕਰਦਾ ਹੈ ਸਦੀਪਕ ਜਿਉਣ ਉਸੇ ਦਾ ਹੈ, ਪਰ ਜੋ ਪੁੱਤਰ ਨੂੰ ਨਹੀਂ ਮੰਨਦਾ ਸੋ ਜਿਉਣ ਨਾ ਵੇਖੇਗਾ, ਸਗੋਂ ਪਰਮੇਸ਼ਵਰ ਦਾ ਕ੍ਰੋਧ ਉਹਦੇ ਉੱਤੇ ਰਹਿੰਦਾ ਹੈ। ਆਮੇਨ। ਇਦੋਂ ਸਾਫ਼ ਨਹੀਂ ਹੋ ਸਕਦਾ ਹੈਗਾ। ਇਸ ਚੈਪਟਰ ਦੇ ਵਿੱਚ 16ਵੀਂ ਆਇਤ ਵਿੱਚ ਲਿਖਿਆ, ਗਾਡ ਸੋ ਲਵ ਦ ਵਰਲਡ ਦੈਟ ਹੀ ਗੇਵ ਹਿਸ ਓਨਲੀ ਬਿਗਟਨ ਸਨ। ਸੱਚੀ ਪਰਮੇਸ਼ਵਰ ਬਹੁਤ ਪਿਆਰ ਕਰਦਾ ਹੈ, ਪਰ ਉਹ ਇੱਥੇ ਉਹ ਇਹ ਵੀ ਦੱਸਦਾ ਆ ਜਿਹਨੇ ਉਹਨੂੰ ਨਾ ਕਬੂਲ ਕੀਤਾ ਕਹਿੰਦਾ ਉਹ ਉੱਤੇ ਉੱਤੇ ਕੰਡਨੇਸ਼ਨ ਹੋਊਗਾ, ਉਹਦੇ ਉੱਤੇ ਸਜ਼ਾ ਹੋਣੀ ਆ। ਓਕੇ, ਕਾਹਦੇ ਕਰਕੇ? ਪਰਮੇਸ਼ਰ ਨੇ ਇੱਕ ਰਾਸਤਾ ਦਿੱਤਾ ਸੀ ਜੇ ਤੋਂ ਅਸੀਂ ਬਚ ਸਕਦੇ ਹਾਂ, ਬਸ ਅਸੀਂ ਉਹਨੂੰ ਰਿਜੈਕਟ ਕਰ ਦਿੱਤਾ, ਅਸੀਂ ਉਹਨੂੰ ਐਕਸੈਪਟ ਨਹੀਂ ਕੀਤਾ ਹੈਗਾ। ਇਕੱਲਾ ਜਿਹੜਾ ਪਰਮੇਸ਼ਰ ਨੇ ਰਾਸਤਾ ਤਿਆਰ ਕੀਤਾ ਉਹ ਹੀ ਸਾਨੂੰ ਸਵਰਗਾਂ ਨੂੰ ਲਿਜਾ ਸਕਦਾ ਆ। ਅਸੀਂ ਆਪਣੇ ਰਾਸਤਿਆਂ ਨਾਲ ਸਵਰਗਾਂ ਨੂੰ ਨਹੀਂ ਜਾ ਸਕਦੇ ਹੈਗੇ। ਅੱਜ ਸਾਨੂੰ ਪਰਮੇਸ਼ਰ ਉੱਤੇ ਦੁਹਾਈ ਦੇਣ ਦੀ ਜ਼ਰੂਰਤ ਆ, ਅੱਜ ਸਾਨੂੰ ਪਰਮੇਸ਼ਰ ਦੇ ਉੱਤੇ ਸੱਦਣ ਦੀ ਜ਼ਰੂਰਤ ਆ। ਇਸ ਕਰਕੇ ਸਾਡੇ ਵਾਸਤੇ ਬਹੁਤ ਖਾਸ ਆ, ਅਸੀਂ ਅੱਜ ਪਰਮੇਸ਼ਰ ਨੂੰ ਆਪਣਾ ਮੁਕਤੀ ਦਾਤਾ ਬਣਾਈਏ। ਆਮੇਨ। ਅਤੇ ਮੈਂ ਤੁਹਾਡੇ ਵਾਸਤੇ ਪ੍ਰੇ ਕਰੂੰਗਾ, ਅਤੇ ਸੁਰਿੰਦਰ ਕੋਲ 1-2 ਮਿੰਟ ਹੈਗੇ ਆ, ਅਤੇ ਮੈਂ ਇਹਨਾਂ ਨੂੰ ਕਹੂੰਗਾ ਕੁਛ ਕਹਿਣਗੇ, ਅਤੇ ਉਦੋਂ ਬਾਅਦ ਫਿਰ ਆਪਾਂ ਤੁਹਾਡੇ ਵਾਸਤੇ ਪ੍ਰੇ ਕਰਾਂਗੇ। ਜਿੰਨੇ ਬਿਮਾਰ ਆ ਉਹਨਾਂ ਵਾਸਤੇ ਕਰਕੇ ਮਿਰਕਲਸ ਹੁੰਦੇ ਆ, ਅਤੇ ਤੁਹਾਡੇ ਵਾਸਤੇ ਮਿਰਕਲਸ ਵਾਸਤੇ ਵੀ ਮੈਂ ਪ੍ਰੇ ਕਰੂੰਗਾ। ਆਮੇਨ। ਹਾਂਜੀ, ਸਹੀ ਗੱਲ ਆ। ਮੇਰੇ ਖਿਆਲ 'ਚ ਕੁਛ ਕਹਿਣ ਦੀ ਲੋੜ ਨਹੀਂ ਹੈਗੀ ਕਿ ਆਪਾਂ ਅਖੀਰਲੇ ਟਾਈਮ ਦੇ ਵਿੱਚ ਰਹਿ ਰਹੇ ਹਾਂ, ਅਤੇ ਪ੍ਰਭੂ ਯਿਸੂ ਮਸੀਹ ਨੇ ਆਪ ਕਿਹਾ ਕਿ ਮੈਂ ਉਹ ਦਿਨ ਮੈਂ ਵੀ ਨਹੀਂ ਜਾਣਦਾ ਅਤੇ ਪਿਤਾ ਵੀ ਨਹੀਂ ਜਾਣਦਾ, ਪਿਤਾ ਜਾਣਦਾ ਮੈਂ ਨਹੀਂ ਜਾਣਦਾ ਨਾ ਹੋਰ ਕੋਈ ਜਾਣਦਾ ਆ, ਪਰ ਉਹ ਚੋਰ ਵਾਂਗਰ ਆਊਗਾ, ਲੋਕ ਮਸਤੀ ਦੇ ਵਿੱਚ ਹੋਣਗੇ, ਲੋਕ ਨਾ ਫਿਕਰੇ ਹੋਣਗੇ। ਪਰ ਪਰਮੇਸ਼ਰ ਨੇ ਜੇ ਆਪਾਂ ਨੂੰ ਵਾਰਨਿੰਗ ਦਿੱਤੀ ਹੈ, ਇੱਕ ਰਾਹ ਬਣਾਇਆ ਆ, ਅਤੇ ਸਾਨੂੰ ਉਹ ਰਾਹ ਚੁਣਨ ਦੀ ਲੋੜ ਆ। ਪਰਮੇਸ਼ਰ ਇੱਦਾਂ ਨਹੀਂ ਕਿ ਉਹ ਲੋਕਾਂ ਨੂੰ ਨਾਸ਼ ਕਰਨ ਦੇ ਵਿੱਚ ਬੈਠਾ ਆ, ਉਹਨੇ ਨਾਸ਼ ਕਰਨ ਦਾ ਪਹਿਲਾਂ ਹੀ ਇੱਕ ਚੀਜ਼ ਬਣਾਈ ਆ ਵੀ ਜੇ ਇਸ ਰਾਹ 'ਤੇ ਤੁਸੀਂ ਜਾਓਗੇ ਤਾਂ ਬਚਾਏ ਜਾਓਗੇ, ਜੇ ਦੂਸਰਾ ਰਾਸਤਾ ਚੁਣੋਗੇ ਤਾਂ ਉਹ ਨਾਸ਼ ਨੂੰ ਜਾ ਰਿਹਾ ਆ। ਪਰ ਚੋਣ ਸਾਡੀ ਆ। ਪਿਤਾ ਪਰਮੇਸ਼ਰ ਨਹੀਂ ਚਾਹੁੰਦੇ ਕੋਈ ਵੀ ਨਾਸ਼ ਹੋਵੇ, ਉਹ ਚਾਹੁੰਦੇ ਆ ਕਿ ਤੁਸੀਂ ਹੁਣੇ ਉਹਦਾ ਰਾਸਤਾ ਜਿਹੜਾ ਹੈ ਉਹਨੂੰ ਫੜ ਲਓ। ਸੋ ਇਹ ਲੱਗਦਾ ਇੱਦਾਂ ਹੈ ਜਿੱਦਾਂ ਵੀ ਬਹੁਤ ਪਰਮੇਸ਼ਰ ਦਿਆਲੂ ਨਹੀਂ ਹੈਗਾ, ਬਹੁਤ ਗੁੱਸੇ ਵਾਲਾ ਆ, ਬਹੁਤ ਨਾਸ਼ ਕਰਨ ਵਾਲਾ ਨਹੀਂ, ਪਰ ਉਹਨੇ ਤਾਂ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ ਕਿ ਜਿੰਨੇ ਵੀ ਉੱਤੇ ਨੇਚਾ ਕਰਨਗੇ ਉਹ ਬਚਾਏ ਜਾਣਗੇ। ਅਸੀਂ ਆਪਣੇ ਕੰਮਾਂ ਦੇ ਨਾਲ, ਆਪਣੇ ਸਮਝ ਦੇ ਨਾਲ ਤਾਂ ਨਹੀਂ ਬਚ ਸਕਦੇ, ਕਿਉਂਕਿ ਸਾਡੀ ਸਮਝ ਬਹੁਤ ਥੋੜ੍ਹੀ ਆ, ਸਾਡੇ ਦਿਮਾਗ ਦੇ ਵਿੱਚ ਘਸਮਾਣ ਰਹਿੰਦਾ ਆ, ਸਾਡੇ ਵਿੱਚ ਹੰਕਾਰ ਆ ਜਾਂਦਾ ਆ, ਅਸੀਂ ਆਪਣੇ ਭਰੋਸਾ ਰੱਖਦੇ ਪੈਸਿਆਂ 'ਤੇ, ਆਪਣੀਆਂ ਚੀਜ਼ਾਂ 'ਤੇ ਜਿਹੜੀਆਂ ਇਸ ਦੁਨੀਆਂ ਦੇ ਵਿੱਚ ਨਾਸ਼ ਹੋਣ ਵਾਲੀਆਂ ਆ। ਆਪਾਂ ਸਾਰਿਆਂ ਨੂੰ ਪਤਾ ਜਿੱਦਣ ਆਪਾਂ ਇੱਥੋਂ ਜਾਣਾ ਆ, ਆਪਾਂ ਕੁਛ ਵੀ ਲੈ ਕੇ ਨਹੀਂ ਜਾਣਾ, ਨਾ ਉਹਨਾਂ ਦੇ ਹਿਸਾਬ ਨਾਲ ਆਪਣੀ ਜੱਜਮੈਂਟ ਹੋਣੀ ਆ। ਜੱਜਮੈਂਟ ਆਹ ਹੋਣੀ ਆ ਕਿ ਅਸੀਂ ਯਿਸੂ ਮਸੀਹ ਨੂੰ ਆਪਣੇ ਦਿਲ ਵਿੱਚ ਕਬੂਲ ਕਰ ਲਿਆ, ਆਪਣੇ ਪਾਪਾਂ ਤੋਂ ਤੋਬਾ ਕੀਤੀ ਆ ਜਾਂ ਨਹੀਂ ਕੀਤੀ, ਕਿਉਂਕਿ ਇਹ ਰਾਸਤਾ ਉਹਨਾਂ ਨੇ ਬਣਾਇਆ। ਜਦੋਂ ਐਡਮ ਤਾਂ ਈਵ ਨੇ ਪਾਪ ਕਰ ਲਿਆ ਸੀ, ਪਰਮੇਸ਼ੁਰ ਤੋਂ ਅਲੱਗ ਹੋ ਗਏ, ਅਤੇ ਉਸ ਵੇਲੇ ਹੀ ਪਰਮੇਸ਼ੁਰ ਨੇ ਇੱਕ ਰਾਹ ਬਣਾ ਲਿਆ ਕਿ ਮੈਂ ਦੁਨੀਆ ਨੂੰ ਬਚਾ ਸਕਾਂ। ਪਰ ਆਪਣੀ ਚੋਣ ਵਾ, ਲੋਕਾਂ ਦੀ ਚੋਣ ਵਾ, ਉਹ ਇੱਕ ਮਸ਼ੀਨ ਰੋਬਟ ਵਾਂਗਰ ਨਹੀਂ ਵੀ ਤੁਹਾਨੂੰ ਜ਼ਰੂਰੀ ਕਰਨਾ ਪੈਣਾ ਹੈ, ਚੋਣ ਦੇਤੀ ਹੈ ਵੀ ਤੁਸੀਂ ਚੁਣ ਲਓ ਕੀ ਕਰਨਾ। ਆਹ ਜਿਹੜਾ ਰਾਸਤਾ ਮੈਂ ਬਣਾਇਆ ਇਹ ਬਚਾਉਂਦਾ ਆ ਤੁਹਾਨੂੰ ਪਾਪਾਂ ਤੋਂ ਵੀ ਅਤੇ ਨਰਕਾਂ ਤੋਂ ਵੀ, ਪਰ ਜਿਹੜਾ ਦੂਸਰਾ ਰਾਸਤਾ ਜੇ ਤੁਸੀਂ ਉਹ ਚੁਣਦੇ ਆ ਉਹ ਨਰਕਾਂ ਨੂੰ ਵੀ ਜਾਂਦਾ ਆ ਅਤੇ ਤੁਹਾਡੇ ਪਾਪਾਂ ਦੀ ਸਜ਼ਾ ਜਿਹੜੀ ਆ ਉਹ ਮੌਤ ਵਾ। ਸੋ ਆਪਣੀ ਚੋਣ ਵਾ, ਅਤੇ ਮੈਂ ਪ੍ਰਾਰਥਨਾ ਕਰਦੀ ਹਾਂ ਆਪਣੇ ਲਈ ਵੀ ਅਤੇ ਤੁਹਾਡੇ ਲਈ ਵੀ ਕਿ ਪ੍ਰਭੂ ਸਾਡੇ 'ਤੇ ਕਿਰਪਾ ਕਰੇ ਕਿ ਅਸੀਂ ਇਕੱਲੇ ਆਪ ਹੀ ਡੈਗਦੇ ਡੈਗਦੇ ਬਚਣ ਵਾਲੇ ਨਾ ਹੋਈਏ, ਪਰ ਅਸੀਂ ਹੁਸ਼ਿਆਰ ਹੋਈਏ, ਜਾਗਦੇ ਰਹੀਏ, ਅਤੇ ਜਦੋਂ ਪਰਮੇਸ਼ੁਰ ਆਤਮਾ ਸਾਨੂੰ ਕੁਛ ਕਹਿੰਦਾ ਆ ਤਾਂ ਉਹਦੇ ਆਖੇ ਲੱਗ ਕੇ ਦੂਜਿਆਂ ਲਈ ਵੀ ਪ੍ਰਾਰਥਨਾ ਕਰਨ ਵਾਲੇ ਹੋਈਏ, ਕਿਉਂਕਿ ਅਸੀਂ ਵੀ ਕਿਰਪਾ ਦੇ ਰਾਹੀਂ ਬਚਾਏ ਗਏ ਹਾਂ ਅਤੇ ਉਹ ਵੀ ਕਿਰਪਾ ਦੇ ਰਾਹੀਂ ਬਚਾਏ ਜਾ ਸਕਦੇ ਆ। ਕਈ ਵਾਰੀ ਵੈਰੀ ਨੇ ਸਾਡੀਆਂ ਅੱਖਾਂ ਬੰਦ ਕੀਤੀਆਂ ਆ, ਸਾਡੇ ਵਿੱਚ ਘਮੰਡ ਆ ਜਾਂਦਾ ਹੈ, ਸਾਡੇ ਵਿੱਚ ਲਾਲਚ ਆ ਜਾਂਦਾ ਆ, ਅਤੇ ਉਹ ਜਦੋਂ ਅੱਖਾਂ ਪਰਮੇਸ਼ੁਰ ਦਾ ਆਤਮਾ ਸਾਡੇ ਖੋਲ੍ਹੇ ਅਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ
ਅਤੇ ਪਰਮੇਸ਼ਰ ਉਹਨਾਂ 'ਤੇ ਕਿਰਪਾ ਕਰੇ ਕਿ ਉਹਨਾਂ ਦੀਆਂ ਅੱਖਾਂ ਖੁੱਲ੍ਹ ਜਾਣ ਅਤੇ ਉਹ ਵੀ ਉਸ ਰਾਹ ਨੂੰ ਚੁਣ ਲੈਣ ਜਿਹੜਾ ਸਵਰਗਾਂ ਨੂੰ ਜਾਣ ਵਾਲਾ, ਜਿਹੜਾ ਪਿਤਾ ਦੇ ਨਾਲ ਸਾਡਾ ਟੁੱਟਾ ਰਿਸ਼ਤਾ ਜੋੜਦਾ ਆ। ਆਮੇਨ। ਸੋ ਟਾਈਮ ਬਹੁਤ ਥੋੜ੍ਹਾ ਆ, ਕਹਿਣ ਨੂੰ ਬਹੁਤ ਚੀਜ਼ਾਂ ਹੁੰਦੀਆਂ ਆ, ਪਰ ਆਪਾਂ ਨੂੰ ਟਾਈਮ ਦੀ ਲਿਮਿਟ ਹੁੰਦੀ ਆ। ਸੋ ਇਸ ਕਰਕੇ ਆਪਾਂ ਇੱਥੇ ਹੀ ਗੱਲ ਨੂੰ ਵੇਟਦੇ ਹਾਂ ਅਤੇ ਪਾਸਟਰ ਜੀ ਨੂੰ ਕਹਿੰਦੇ ਹਾਂ ਕਿ ਉਹ ਆਪਣੇ ਲਈ ਪ੍ਰਾਰਥਨਾ ਕਰਨ। ਆਮੇਨ। ਆਪਾਂ ਪਹਿਲਾਂ ਉਹਨਾਂ ਵਾਸਤੇ ਪ੍ਰੇ ਕਰਾਂਗੇ ਜਿਹੜੇ ਅੱਜ ਆਪਣਾ ਜੀਵਨ ਪਰਮੇਸ਼ਰ ਨੇ ਠੀਕ ਕਰਨਾ ਚਾਹੁੰਦੇ ਆ, ਫਿਰ ਆਪਾਂ ਉਹਨਾਂ ਵਾਸਤੇ ਪ੍ਰੇ ਕਰਾਂਗੇ ਜਿਹੜੇ ਮਿਰਕਲ ਚਾਹੁੰਦੇ ਆ, ਉਹ ਹੋਰ ਕਿਸੇ ਤਰ੍ਹਾਂ ਉਹਨਾਂ ਨੂੰ ਛੁਟਕਾਰਾ ਨਹੀਂ ਮਿਲ ਸਕਦਾ। ਹੋ ਸਕਦਾ ਉਹਨਾਂ ਨੂੰ ਕੈਂਸਰ ਹੋਇਆ, ਕੋਈ ਬਿਮਾਰੀ ਹੋਵੇ, COVID-19 ਹੋਇਆ ਹੋਵੇ, ਜਾਂ ਹੋਰ ਕੋਈ ਸੀਰੀਅਸਲੀ ਬਹੁਤ ਜ਼ਿਆਦਾ ਬਿਮਾਰੀ ਹੋਵੇ ਜਿੱਥੇ ਕੋਈ ਉਮੀਦ ਨਹੀਂ ਹੈਗੀ, ਪਰ ਮਿਰਕਲ ਦੀ ਲੋੜ ਹੈ। ਆਪਾਂ ਮਿਰਕਲ ਕਰ ਪ੍ਰੇ ਕਰਾਂਗੇ ਅਤੇ ਪਰਮੇਸ਼ਰ ਤੁਹਾਡੇ ਵਾਸਤੇ ਮਿਰਕਲ ਕਰੂੰਗਾ। ਜਗਦੀਸ਼ ਨਹੀਂ ਮਿਰਕਲ ਕਰ ਸਕਦਾ, ਪਰ ਮੈਂ ਪ੍ਰੇ ਕਰੂੰਗਾ ਅਤੇ ਤੁਹਾਡੇ ਵਾਸਤੇ ਪਰਮੇਸ਼ਰ ਮਿਰਕਲ ਕਰੂੰਗਾ। ਜਿੱਥੇ ਵੀ ਤੁਸੀਂ ਹੈਗੇ ਉੱਥੇ ਹੋਊਗੇ। ਆ ਜਾਓ ਆਪਾਂ ਹੁਣ ਪ੍ਰੇ ਕਰਦੇ, ਪਹਿਲਾਂ ਉਹਨਾਂ ਵਾਸਤੇ ਜਿਹੜੇ ਯਿਸੂ ਮਸੀਹ ਨੂੰ ਆਪਣਾ ਮੁਕਤੀ ਦਾਤਾ ਬਣਾਉਣਾ ਚਾਹੁੰਦੇ ਹਾਂ। ਆ ਜਾਓ ਆਪਾਂ। ਥੈਂਕ ਯੂ ਫਾਦਰ। ਸਵਰਗ ਪਿਤਾ, ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ। ਜਿਹੜੇ ਮੇਰੇ ਭੈਣ ਭਰਾਵਾਂ ਨੇ ਅੱਜ ਸੁਣਿਆ, ਆਪਾਂ ਤੁਹਾਨੂੰ ਜਾਣਦੇ ਨਹੀਂ ਸੀਗੇ, ਪਰ ਸਵਰਗ ਪਿਤਾ ਅਸੀਂ ਯਿਸੂ ਮਸੀਹ ਦੇ ਨਾਂ ਦੇ ਵਿੱਚ ਮੰਗਦੇ ਹਾਂ, ਉਹਨਾਂ 'ਤੇ ਕਿਰਪਾ ਕਰੋ ਸਵਰਗ ਪਿਤਾ। ਅੱਜ ਤੁਹਾਨੂੰ ਜਾਣਨ ਵਾਲੇ ਹੋਣ, ਉਹਨੇ ਆਪਣਾ ਦਿਲ ਖੋਲਿਆ ਅਤੇ ਤੁਹਾਨੂੰ ਸਵਰਗ ਪਿਤਾ ਇਨਵਾਈਟ ਕਰਦੇ ਆ, ਤਾਂ ਸਵਰਗ ਪਿਤਾ ਤੁਸੀਂ ਕਿਹਾ ਸੀ ਜਦੋਂ ਵੀ ਮੈਨੂੰ ਤੁਸੀਂ ਸੱਦਦੇ ਆ ਮੈਂ ਹਰ ਵੇਲੇ ਆਉਣ ਨੂੰ ਤਿਆਰ ਹਾਂ, ਤਾਂ ਸਵਰਗ ਪਿਤਾ ਤੁਸੀਂ ਆਓ ਉਹਨਾਂ ਦੇ ਦਿਲ ਦੇ ਵਿੱਚ ਵਾਸ ਕਰੋ, ਉਹਨਾਂ ਨੂੰ ਆਪਣੇ ਬੇਟੇ ਬੇਟੀਆਂ ਬਣਾ ਲਓ। ਜਿੱਦਾਂ ਅਸੀਂ ਅੱਜ ਪੜ੍ਹ ਕੇ ਹਟੇ ਹਾਂ ਉਹਨਾਂ ਨੂੰ ਹੱਕ ਦਿਓ, ਤਾਂ ਸਵਰਗ ਪਿਤਾ ਜਿਹੜਾ ਬੇਟੇ ਬੇਟੀਆਂ ਦਾ ਹੱਕ ਹੁੰਦਾ ਹੈ, ਤਾਂ ਸਵਰਗ ਪਿਤਾ ਉਹ ਵੀ ਇੱਕ ਸ਼ਕਤੀ ਵਾਲੇ ਜੀਵਨ ਰਹਿ ਸਕਣ, ਇੱਕ ਹੌਲੀ ਜੀਵਨ ਰਹਿ ਸਕਣ, ਇੱਕ ਪਵਿੱਤਰ ਜੀਵਨ ਰਹਿ ਸਕਣ ਤੁਹਾਡੇ ਸਾਹਮਣੇ। ਸਵਰਗ ਪਿਤਾ ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਯਿਸੂ ਮਸੀਹ ਦੇ ਨਾਂ ਦੇ ਵਿੱਚ ਕਰਦੇ ਹਾਂ। ਆਮੇਨ। ਹੁਣ ਆਪਾਂ ਪ੍ਰੇ ਕਰਾਂਗੇ ਉਹਨਾਂ ਵਾਸਤੇ ਜਿਹਨਾਂ ਨੂੰ ਮਿਰਕਲ ਦੀ ਲੋੜ ਹੈ। ਐਸੇ ਵੇਲੇ ਪਰਮੇਸ਼ੁਰ ਤੁਹਾਡੇ ਵਾਸਤੇ ਮਿਰਕਲ ਕਰੂਗਾ। ਜਿੱਥੇ ਮਰਜ਼ੀ ਤੁਸੀਂ ਮੈਨੂੰ ਸੁਣ ਰਹੇ ਹੋ, ਬਸ਼ੱਕਤੀ ਇੰਡੀਆ 'ਚ ਹੋਵੇ, ਅਮਰੀਕਾ 'ਚ ਹੋਵੇ, ਕੈਨੇਡਾ 'ਚ ਹੋਵੇ, ਅਤੇ ਸਵਰਗ ਪਿਤਾ ਜਿਹੜੇ ਮੁਲਕ 'ਚ ਇੱਥੇ ਇੰਗਲੈਂਡ ਵਿੱਚ ਹੋਵੇ, ਸਵਰਗ ਪਿਤਾ ਅਸੀਂ ਉਹਦੇ ਵਾਸਤੇ ਪ੍ਰੇ ਕਰਨੀ ਹੈ। ਸਵਰਗ ਪਿਤਾ ਦੇਖੋ ਅਤੇ ਉਹਨੇ ਤੁਹਾਡੇ ਵਾਸਤੇ ਮਿਰਕਲ ਕਰਨੀ ਆ। ਇਟਸ ਅ ਮਿਰਕਲ ਵਰਕਿੰਗ ਗਾਡ। ਤੁਹਾਡਾ ਕੀ ਕੰਮ ਆ? ਤੁਸੀਂ ਫੇਥ ਦੇ ਨਾਲ, ਨੇਚਾ ਦੇ ਨਾਲ ਕਬੂਲ ਕਰਨ ਨੂੰ ਤਿਆਰ ਹੋਣਾ, ਬਲੀਵ ਕਰਨ ਨੂੰ ਤਿਆਰ ਹੋਣਾ, ਅਤੇ ਪਰਮੇਸ਼ੁਰ ਤੁਹਾਡੇ ਵਾਸਤੇ ਕਰ ਦੂਗਾ। ਆਮੇਨ। ਥੈਂਕ ਯੂ ਫਾਦਰ। ਸਵਰਗ ਪਿਤਾ ਅਸੀਂ ਤੁਹਾਡਾ ਧੰਨਵਾਦ, ਤੁਹਾਡੀ ਵਡਿਆਈ ਕਰਦੇ ਹਾਂ। ਜਿੰਨੇ ਵੀ ਮੇਰੇ ਭੈਣ ਭਰਾ ਇਸ ਵੇਲੇ ਸੁਣ ਰਹੇ ਆ, ਜਿਹੜੇ ਵੀ ਮੁਸੀਬਤਾਂ ਵਿੱਚ ਫਸੇ ਹੋਏ ਆ, ਜਿਹੜੀ ਮਰਜ਼ੀ ਉਹਨਾਂ ਦੀ ਪ੍ਰੋਬਲਮ ਹੋਵੇ, ਜਿੰਨੀ ਮਰਜ਼ੀ ਇੰਪੋਸੀਬਲ ਹੋਵੇ, ਯੂ ਆਰ ਦ ਗਾਡ ਆਫ ਦੀ ਇੰਪੋਸੀਬਲ। ਤੁਸੀਂ ਅਣਹੁਣੀਆਂ ਚੀਜ਼ਾਂ ਕਰਨ ਦਾ ਹੱਕ ਰੱਖਦੇ ਆ, ਤਾਂ ਸਵਰਗ ਪਿਤਾ ਤੁਸੀਂ ਮਿਰਕਲ ਕਰੋ, ਮਿਰੈਕਲਸਲੀ ਉਹਨਾਂ ਨੂੰ ਬਚਾ ਕੇ ਲਿਆਓ ਇਸ ਚੀਜ਼ ਦੇ ਵਿੱਚੋਂ। ਕੈਂਸਰ ਹੋਵੇ ਬਸ਼ੱਕਤੀ, ਜਾਂ ਹੋਰ ਕੋਈ ਬਿਮਾਰੀ ਹੋਵੇ, ਜਾਂ ਸਵਰਗ ਪਿਤਾ ਹੋਰ ਕਿਸੇ ਚੀਜ਼ ਦੇ ਵਿੱਚ ਫਸੇ ਹੋਏ ਆ, ਜਾਂ ਡਿਵੋਰਸ ਦੇ ਲਾਗੇ ਗਏ ਹੋਏ ਆ, ਪਰ ਸਵਰਗ ਪਿਤਾ ਤੁਸੀਂ ਉੱਥੋਂ ਉਹਨਾਂ ਨੂੰ ਕੱਢ ਕੇ ਲਿਆ ਸਕਦੇ ਆ। ਸਵਰਗ ਪਿਤਾ ਜੋ ਵੀ ਇਸ ਵੇਲੇ ਮੁਸੀਬਤ ਦੇ ਵਿੱਚ ਫਸੇ ਹੋਏ ਆ, ਅਸੀਂ ਯਿਸੂ ਮਸੀਹ ਦੇ ਨਾਂ ਦੇ ਵਿੱਚ ਮੰਗਦੇ ਹਾਂ, ਮਿਰੈਕਲਸਲੀ ਉਹਨਾਂ ਨੂੰ ਉਸ ਚੀਜ਼ ਦੇ ਵਿੱਚੋਂ ਕੱਢ ਕੇ ਲਿਆਓ। In the name of Jesus, supernaturally, in the name of Jesus, let it be done. Amen. Amen. ਮੇਰੇ ਦਿਲ 'ਚ ਇੱਕ ਹੋਰ ਚੀਜ਼ ਆਉਂਦੀ ਆ। ਬਹੁਤ ਵਾਰੀ ਆਪਣੇ ਘਰਾਂ 'ਚ ਘਸਮਾਣ ਆ, ਸ਼ਾਂਤੀ ਨਹੀਂ ਹੈਗੀ। ਉਹ ਸ਼ਾਂਤੀ ਨਾ ਤਾਂ ਕੋਈ ਡਾਕਟਰ ਦੇ ਸਕਦਾ ਅਤੇ ਨਾ ਕੋਈ ਧਨ ਦੇ ਸਕਦਾ, ਨਾ ਹੋਰ ਕੋਈ। ਉਹ ਪਰਮੇਸ਼ੁਰ ਕਹਿੰਦਾ ਮੈਂ ਤੁਹਾਨੂੰ ਸੱਚੀ ਸ਼ਾਂਤੀ ਦਿੰਦਾ। ਸੋ ਅੱਜ ਉਹ ਜਿਹੜੇ ਲੋਕਾਂ ਕੋਲ ਇਸ ਵੇਲੇ ਪੀਸ ਨਹੀਂ ਹੈਗਾ, ਸ਼ਾਂਤੀ ਨਹੀਂ ਹੈਗੀ, ਆਪਾਂ ਉਹਨਾਂ ਲੋਕਾਂ ਲਈ ਵੀ ਪ੍ਰਾਰਥਨਾ ਕਰਦੇ ਹਾਂ ਅਤੇ ਪ੍ਰਭੂ ਜ਼ਰੂਰ ਤੁਹਾਨੂੰ ਸ਼ਾਂਤੀ ਬਖਸ਼ੇ। ਆਮੇਨ। ਸੱਚੇ ਪਿਤਾ ਪਰਮੇਸ਼ੁਰ ਜੀ, ਇਸ ਵੇਲੇ ਤੁਸੀਂ ਆਪਣੇ ਲੋਕਾਂ ਲਈ ਸੁਨੇਹਾ ਦਿੱਤਾ ਹੈ ਅਤੇ ਮੈਂ ਸ਼ੇਅਰ ਕੀਤਾ ਹੈ। ਜਿੰਨੇ ਵੀ ਸਾਡੇ ਇਸ ਵੇਲੇ ਵਿਊਜ਼ ਦੇਖ ਰਹੇ ਆ, ਤੁਸੀਂ ਉਹਨਾਂ ਦੇ ਦਿਲਾਂ ਦੇ ਨਾਲ ਗੱਲ ਕਰਨਾ ਚਾਹੁੰਦੇ ਆ, ਕਿਉਂਕਿ ਤੁਸੀਂ ਉਹਨਾਂ ਨੂੰ ਹਰੇਕ ਘਸਮਾਨ 'ਚੋਂ ਕੱਢ ਕੇ, ਤੂਫਾਨਾਂ 'ਚੋਂ ਕੱਢ ਕੇ ਆਪਣੀ ਉਹ ਸ਼ਾਂਤੀ ਦੇਣਾ ਚਾਹੁੰਦੇ ਆ ਜਿਹੜੀ ਤੁਹਾਡੇ ਵੱਲੋਂ, ਜਿਹੜੀ ਇਹ ਦੁਨੀਆ ਦੀਆਂ ਚੀਜ਼ਾਂ ਉਹਨਾਂ ਨੂੰ ਸ਼ਾਂਤੀ ਨਹੀਂ ਦੇ ਸਕਦੀਆਂ ਸੀ, ਪੀਸ ਨਹੀਂ ਦੇ ਸਕਦੀਆਂ ਸੀ, ਪਰ ਤੁਹਾਡਾ ਆਤਮਾ ਐਸੇ ਵੇਲੇ ਉਹਨਾਂ ਦੇ ਦਿਲਾਂ ਦੇ ਵਿੱਚ ਰਾਜ ਕਰੇ ਔਰ ਉਹਨਾਂ ਦੇ ਘਰਾਂ ਦੇ ਵਿੱਚ, ਉਹਨਾਂ ਦੇ ਦਿਲਾਂ ਦੇ ਵਿੱਚ ਸ਼ਾਂਤੀ ਆ ਜਾਵੇ। ਜਿਹੜੀ ਸ਼ਾਂਤੀ ਪ੍ਰਭੂ ਜੀ ਤੁਸੀਂ ਦਿੰਦੇ ਆ, ਜਿਹੜੀ ਹੋਰ ਕਿਸੇ ਕੋਲੋਂ ਨਹੀਂ ਆਉਂਦੀ, ਜੋ ਹਮੇਸ਼ਾ ਤੱਕ ਆਪਣੇ ਲੋਕਾਂ ਦੇ ਦਿਲਾਂ ਦੇ ਵਿੱਚ ਵਾਸ ਕਰ ਸਕੇ, ਅਸੀਂ ਹੁਕਮ ਕਰਦੇ ਹਾਂ ਐਸੇ ਵੇਲੇ ਕਿ ਉਹਨਾਂ ਦੇ ਆਤਮਾ ਦੇ ਵਿੱਚੋਂ ਘਸਮਾਣ ਦਾ, ਲੜਾਈ ਦਾ, ਝਗੜਿਆਂ ਦਾ, ਉਦਾਸੀ ਦਾ ਆਤਮਾ ਜਾਂਦਾ ਰਹੇ ਅਤੇ ਉੱਥੇ ਸ਼ਾਂਤੀ ਦਾ ਰਾਜਕੁਮਾਰ ਵਾਸ ਕਰੇ ਆ ਕੇ ਅਤੇ ਉਹਨਾਂ ਨੂੰ ਸ਼ਾਂਤੀ ਮਿਲ ਸਕੇ। ਯਿਸੂ ਮਸੀਹ ਦੇ ਮਿੱਠੇ ਅਤੇ ਜਲਾਲੀ ਨਾਂ ਦੇ ਵਿੱਚ ਪਿਤਾ ਦੇ ਕੋਲ ਮੰਗਦੇ ਹਾਂ। ਆਮੇਨ। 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 ਥੈਂਕ ਯੂ। ਥੈਂਕ ਯੂ ਫਾਦਰ। ਆਮੇਨ।
ओके जी, आपां फिर मोले हफ्ते संडे नूं 3:30 बजे आपां जरूर मिलांगे, जे यीशु मसीह नहीं आए तां। आमेन आमेन। जे यीशु मसीह करके आपां इह प्रचार करदे हां कि टाइम बहुत लागे आ ते पता नहीं आउण वाली घड़ी च की होण वाला आ, सो आपां तैयार रहना है। ते जे आपां इत्थे नहीं मिले ते आपां स्वर्गां दे विच मिलांगे। आमेन, दैट्स राइट। ते पर आपां तैयार रहना है उहदे। यस, दैट्स राइट। सो जे इत्थे टाइम होया जरूर आपां संडे नूं 3:30 बजे मिलांगे। तो लिंक तुसीं दूजे नाल शेयर करो ते अपने आप नाल गल्लां बातां करो, अपने परिवार दे विच गल्लां करो कि यीशु मसीह आउण वाला है। आमेन। ते यीशु मसीह ने की साडे वास्ते कीता है, तां कि आपां बाइबल च लिखा है कि गल्लां बातां करदे रहो, एक दूए नूं उपदेश दिंदे रहो, एक दूए नूं चेतावनी दिंदे रहो। सो आपां चेतावनी जरूर देनी है ते एक दूए नाल वंडनी है। उदों तक लई तुसीं ब्लैसड होवो, प्रभु तुहानूं ब्लैस करे ते बरकत देवे, ओदी हजूरी दे विच हमेशा तक तुसीं ते असीं बने रहिए। जय मसीह दी सारिआं नूं। जय मसीह दी। गॉड ब्लेस यू।